देख रहे हो जस टीवी, मैं केपी सिंह तुहाडा स्वागत करता हूँ। टू द पॉइंट विच अज चर्चा होनी चाहिए है जस्टिस रणजीत सिंह कमीशन की रिपोर्ट की। चर्चा इस करके होनी चाहिए क्योंकि यह रिपोर्ट है जी सदन में टेबल कर दी गई। रिपोर्ट बड़ी भारी हैगी, मैं तुम्हें दिखा दिना क्योंकि रिपोर्ट पढ़नी बड़ी औखी हैगी है। ये रिपोर्ट है जी सदन के रखी गई है। इस रिपोर्ट पर बहस होनी है, इस बहस में कौन कौन शामिल होगा, कितनी संजीदगी होगी, इस बहस के सवाल बहुत सारे है। ये सवाल जो सियासतदान अगे असी रखे है पर उन्होंने कुछ होर ही सवाल रख दते हैं, कहते रिपोर्ट है जी साजिश हैगी है। इस साजिश के विचाले संजीदगी कितनी हैगी है, इस बहस का कोई अंत हैगा, इंसाफ मिलेगा कि नहीं मिलेगा, सवाल बहुत सारे है। इस करके अं सवाल पूछ रहे हैं, किस बहस पिया बरगाड़ी कांड। बहस के बिंदु की रहनगे तुम दस दिए, बहस के बिंदु यह रहनगे कि बरगाड़ी तो सदन तक रिपोर्ट है जी पहुँच की हैगी है। पंजाब विधानसभा जस्टिस रणजीत सिंह कमिशन की रिपोर्ट पेश हो चुकी है, टेबल हो चुकी है। रिपोर्ट पेश होने तो पहले सदन के बाहर श्रोमणी अकाली दल ने हंगामा किया, रिपोर्ट की कापियां की विक्री विधानसभा के बाहर स्टार लगाए गए। कैप्टन अमरिंदर सिंह ने रिपोर्ट लीक होने के इल्जामों को खारिज किया। गुरमुख सिंह हिम्मत सिंह के नाम भी विधानसभा चुके गए। अकाली विधायक बिक्रम सिंह मजीठिया ने कैप्टन अमरिंदर सिंह इल्जाम लगाया। रिपोर्ट टेबल होने तो पहले कैप्टन की सरकारी रिहायश से मीटिंग हुई है। ऐतवार सीएम हाउस में हुई मीटिंग में बलजीत सिंह दादूवाल भी शामिल है। मतवादी जथेबार बलजीत सिंह दादूवाल ने मजीठिया के इल्जामों को खारिज कर दिया। तो सुखबीर बादल ने प्रेस कॉन्फ्रेंस की, दस्तावेज पेश करके रिपोर्ट में दसिया अकाली दल खिलाफ साजिश। रणजीत सिंह कमिशन की रिपोर्ट पेश होने तो पहले राहुल के बयान से हंगामा भी होया। विरोधी धिर का इल्जाम है 84 को जान बुझ के चुक के रिपोर्ट तो भज रहे हैं अकाली। तो सियासत कहती की है पहले सुन लिए बन रही निकल गई होनी जिन्हें कलाकार रिपोर्ट डायरेक्टर प्रोड्यूसर और कास्टिंग काउंट सारे जिन्हें है सारे इत ही है इस रिपोर्ट के हूँ। कहते मैं तो जानते ही नहीं, मैं तो पछाणदा ही नहीं। वो जी हूँ किधर भजोंगे, सारा कुछ तो मीटिंगा कित्थे होंदियां किवें होंदियां कौन होंदा सारा कुछ थोनू असी डिटेल दे दिता। क्योंकि जी रिपोर्ट आई है अकाली दल के खिलाफ आई है, उस समय अकाली दल की गवर्नमेंट से, अकाली दल दोषी है क्योंकि उस समय जो होम मिनिस्टर सरदार सुखबीर सिंह बादल से तो डी जी पी सैनी साहब से, ये सारे दोषी ने, इन्होंने खिलाफ़ कार्रवाई होनी चाहिए, इस करके रिपोर्ट तो भज रहे हैं। रिपोर्ट तो भज कौन रहा, सवाल बहुत महत्वपूर्ण है पर असी सवाल जो पूछा, सवाल असी पूछा पंजाब विधानसभा बरगाड़ी कांड से चर्चा हुण किस दिशा वाल है। पैनल साढ़े स्टूडियो में मौजूद है, तुहाडा तारुफ करा रहे हैं। गुरनाम सिंह यूनाइटेड अकाली दल के ये सीनियर मीत प्रधान ने, गुरनाम सिंह जी तुहाडा बहुत स्वागत है क्योंकि इन्हां ते बड़े इल्जाम लगाया श्रोमणी अकाली दल ने। अच्छ गुरनाम सिंह जी तुहाडे लई बड़ी औखी चर्चा हो सकती है। तारा संधू कांग्रेस से ने, तारा संधू तुहाडा बहुत स्वागत है। अमरजीत सिंह धारनी श्रोमणी अकाली दल तो ने, धारनी साहब तुहाडा बहुत स्वागत है। तुसीं बहुत इल्जाम लगाए है, साजिश दस्सिया, तुहाडे तों सवाल पुछा कि साजिश दे विच सच किन्ना हैगा। सतबीर सिंह वालिया आम आदमी पार्टी तो है, तुहाडा बहुत स्वागत है वालिया साहब आम आदमी पार्टी तो ने, ते आम आदमी पार्टी भी इस साजिश विच शामिल है, श्रोमणी अकाली दल इल्जाम लगा रहा। सब तो पहला सवाल अमरजीत सिंह धारनी तुहानूं पुछना चाहूंगा, अमरजीत सिंह धारनी तुसीं इस रिपोर्ट की संजीदगी से सवाल चुक दिते है, तुसीं इसनूं साजिश दस्सिया, तुसीं इहदे कलाकार दस्सदे आ डायरैक्टर प्रोड्यूसर कौन है कि है, ये बेअदबी कांड ते तुसीं संजीदा नहीं है कि इसका मतलब। देखो के पी जी असी बिल्कुल संजीदा हाँ और असी बार बार इको गल कहने कि जिहड़ा भी इस दे विच दोषी हैगा, जिन्हें जिन्हें भी ये गलत काम किया जिहदे करके बेअदबी हुई है श्री गुरु ग्रंथ साहब महाराज की, या ये तो अलावा गी भगवत गीता या कुरान की, उन्होंने सारियां नूं जिहड़ी हैगियां सजावां मिलनियां चाहीदियां, जिहड़े दोषी पुलिस अफसर भी हैगे। तारनी साहब तुसीं एक गल तां कहिंदे हो कि उन्हां नूं सज़ा मिलनी चाहीदी है, जिहड़े सज़ा दोण दे विच अगे जांदे आ तुसीं उन्हां नूं आई एस आई दे एजेंट दस दिंदे हो। ਕਿਹਦੀ ਗੱਲ ਕਰ ਰਹੇ ਹੋ ਤੁਸੀਂ? ਤੁਸੀਂ ਬਲਜੀਤ ਸਿੰਘ ਦਾਦੂ ਵਾਲਾ ਦਾ ਇਲਜ਼ਾਮ ਲਾਇਆ ਆ ਮੇਰੇ ਕੋ ਸਾਰਾ ਪਿਆ ਤੁਸੀਂ ਨਾ ਜਿਹੜੇ ਕਾਲਜ ਦੇ ਕੱਢੀਆਂ। ਹਾਂਜੀ ਹਾਂਜੀ ਆ ਪਿਆ ਮੇਰੇ ਕੋ ਸਾਰਾ। ਆਪਾਂ ਦੇਖੋ ਕੇਪੀ ਜੀ ਤੁਸੀਂ ਜਿਹੜੀ ਗੱਲ ਸ਼ੁਰੂ ਕਰਦੇ ਹੁੰਦੇ ਆ ਨਾ, ਦੇਖੋ ਪਹਿਲਾਂ ਆਪਾਂ ਇੱਕ ਨੂੰ ਖਤਮ ਕਰ ਲਈਏ ਫਿਰ ਆਪਾਂ ਦੂਜੀ ਖਤਮ ਕਰ ਲੈਂਦੇ। ਇਹ ਉਹਦੇ ਨਾਲ ਸਾਰਾ ਕੁਝ ਜੁੜਿਆ ਹੋਇਆ ਜੀ, ਸਭ ਕੁਝ ਜੁੜਿਆ ਹੋਇਆ। ਫਿਰ ਬਾਅਦ ਵਿੱਚ ਪ੍ਰੈਸ ਕਾਨਫਰੰਸ ਤਾਂ ਹੈ ਨਹੀਂ ਤਾਰਨੀ ਸਾਹਿਬ, ਵੀ ਤੁਸੀਂ ਬੋਲੀ ਜਾਓਗੇ ਤੇ ਮੈਂ ਤੁਹਾਨੂੰ ਸਵਾਲ ਨਾ ਕਰਾਂ। ਤਾਰਨੀ ਸਾਹਿਬ ਮੈਂ ਸਵਾਲ ਪੁੱਛੂਗਾ, ਤੁਸੀਂ ਕਿਹਾ ਵੀ ਦਾਦੂਵਾਲ ਦੇ ਅਕਾਊਂਟ 'ਚ ਇੰਨੇ ਪੈਸੇ ਆਏ ਆ। ਬਿਲਕੁਲ ਬਿਲਕੁਲ
ਇਹ ਤੁਸੀਂ ਪ੍ਰੈਸ ਕਾਨਫਰੰਸ ਸਾਡੇ ਪ੍ਰਧਾਨ ਸਾਹਿਬ ਦੀ ਸੁਣੀ ਲਈ ਹੈ, ਸਾਰੀ ਦੁਨੀਆ ਨੇ ਜਿਹੜੀ ਹੈਗੀ ਆ ਦੇਖ ਲਈ ਹੈ, ਔਰ ਉਹਨਾਂ ਨੇ ਪੁਆਇੰਟ ਵਾਈਜ਼ ਔਰ ਡਾਕੂਮੈਂਟ ਵਾਈਜ਼ ਸਭ ਦੇ ਸਾਹਮਣੇ ਇਸ ਤਰ੍ਹਾਂ ਕਰਕੇ ਦਿਖਾਤੀ ਹੈ, ਔਰ ਦਾਦੂਵਾਲ ਸਾਹਿਬ ਦੀਆਂ ਫੋਟੋਆਂ ਦਿਖਾਤੀਆਂ, ਤੇ ਉਹ ਤੋਂ ਇਲਾਵਾ ਕਿਹੜੀ ਗੱਡੀ ਕਿਹੜੇ ਘਰ ਦੇ ਵਿੱਚ ਗਈ ਆ, ਕਿੰਨੇ ਵਜੇ ਗਈ ਆ, ਕੌਣ ਕੌਣ ਬੰਦੇ ਗਏ ਆ, ਇੱਕ ਇੱਕ ਦੀਆਂ ਫੋਟੋਆਂ ਜਿਹੜੀਆਂ ਹੈਗੀਆਂ ਸਾਹਮਣੇ ਨਸ਼ਰ ਕੀਤੀਆਂ ਹੈਗੀਆਂ। ਤੇ ਜੇ ਇਹ ਤੋਂ ਵੀ ਵੱਧ ਤੁਹਾਨੂੰ ਜਿਹੜਾ ਹੈਗਾ ਨਹੀਂ ਭਰੋਸਾ, ਫਿਰ ਯਾ ਦੁਨੀਆ ਨੂੰ ਨਹੀਂ ਭਰੋਸਾ। ਧਾਰਨੀ ਸਾਹਿਬ, ਤੁਸੀਂ ਇਸ ਬਹਿਸ ਨੂੰ ਡਾਈਵਰਟ ਕਰਨਾ ਚਾਹੁੰਦੇ ਹੋ? ਬਰਗਾੜੀ ਮੋਰਚਾ ਜਿਹੜਾ ਲਾ ਕੇ ਬੈਠੇ ਉਹਨਾਂ ਨਾਲ, ਜਾਂ ਤੁਸੀਂ ਇਸ ਲੜਾਈ ਵਿੱਚ ਸ਼ਾਮਿਲ ਹੋ ਕਿ ਇਨਸਾਫ ਮਿਲਣਾ ਚਾਹੀਦਾ? ਅਸੀਂ ਸਾਡੀ ਲੜਾਈ ਕੀ ਹੈਗੀ ਆ, ਅਸੀਂ ਕਹਿੰਦੇ ਇਨਸਾਫ ਮਿਲਣਾ ਚਾਹੀਦਾ, ਪਰ ਇਨਸਾਫ ਮਿਲਣ ਵਾਸਤੇ ਅਸੀਂ ਇਹ ਨਹੀਂ ਚਾਹੁੰਦੇ ਹੈਗੇ ਕਿ ਜੋ ਜਸ ਰਣਜੀਤ ਸਿੰਘ ਉਹਨਾਂ ਦੀ ਰਿਪੋਰਟ ਆਈ ਹੈ ਕਿ ਉਸ ਨੂੰ ਮੰਨ ਕੇ ਉਹਦੇ ਮੁਤਾਬਕ ਜਿਹੜਾ ਹੈਗਾ ਉਹਨੂੰ ਅਸੀਂ ਜਸਟਿਸ ਦਾ ਜਿਹੜਾ ਆਧਾਰ ਮੰਨੀਏ। ਅਸੀਂ ਪਹਿਲੇ ਦਿਨ ਤੋਂ ਕਿਉਂਕਿ ਖਾਰਜ ਕਰਦੇ ਰਹੇ ਹਾਂ ਕਿ ਜਸ ਰਣਜੀਤ ਸਿੰਘ ਜਿਹੜੇ ਹੈਗੇ ਆ ਉਹ ਵਨ ਸਾਈਡਡ ਚੱਲ ਰਹੇ ਆ, ਇਸ ਤੋਂ ਪਹਿਲਾਂ ਵੀ ਉਹਨਾਂ 'ਤੇ ਬਹੁਤ ਸਾਰੇ ਇਲਜ਼ਾਮ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਵੀ ਲੱਗਦੇ ਰਹੇ, ਕੋਰਟਾਂ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ। ਦੇਖੋ, ਬਤੌਰ ਵਕੀਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਕਿਸੇ ਜੁਡੀਸ਼ੀਅਲ ਆਫੀਸਰ 'ਤੇ ਉਂਗਲੀ ਚੱਕੀ ਜਾਂਦੀ ਆ ਤਾਂ ਆਪਣੇ ਆਪ ਹੀ ਸੂਓ ਮੋਟੋ ਜਿਹੜਾ ਹੈਗਾ ਕੇਸ ਨੂੰ ਟ੍ਰਾਂਸਫਰ ਕਰ ਦਿੰਦਾ ਹੁੰਦਾ। ਇਸ ਕਰਕੇ ਜਿੰਨੀ ਜਿੱਦ ਦੇ ਨਾਲ ਉਹਨਾਂ ਨੇ ਜਿਹੜਾ ਹੈਗਾ ਇਸ ਸਾਰੀ ਘਟਨਾਕ੍ਰਮ ਨੂੰ ਸਿਰੇ ਚੜਾਇਆ, ਔਰ ਇਸ ਤੋਂ ਲੱਗਦਾ ਕਿ ਇਹ ਸਾਰੀ ਜਿਹੜੀ ਖੇਲ ਹੈ ਮਿਲੀ ਗਲੀ ਹੈ। ਹਾਂਜੀ, ਗੁਰਨਾਮ ਸਿੰਘ ਜੀ, ਇਲਜ਼ਾਮ ਸਾਰੇ ਤੁਹਾਡੇ 'ਤੇ ਲੱਗ ਗਏ ਕਿ ਤੁਹਾਡੇ ਜਿਹੜੇ ਸਾਥੀ ਹੈਗੇ ਆ, ਕੈਪਟਨ ਚੰਨਣ ਸਿੰਘ ਸਿੱਧੂ ਅਕਾਲੀ ਦਲ ਨੇ ਨਾਮ ਦਿੱਤਾ ਹੈਗਾ, ਉਹ ਉਹਨਾਂ ਦੇ ਫਾਰਮ ਹਾਊਸ 'ਤੇ ਮੀਟਿੰਗ ਹੁੰਦੀ ਹੈ, ਉਹਨਾਂ ਨੇ ਡਿਟੇਲ ਦਿੱਤੀ ਹੈਗੀ ਆ। ਸਕੱਤਰ ਜਨਰਲ ਨੇ ਕੈਪਟਨ ਚੰਨਣ ਸਿੰਘ ਸਿੱਧੂ ਤੁਹਾਡੇ? ਹਾਂਜੀ। ਗੁਰਨਾਮ ਸਿੰਘ ਜੀ, ਕੈਪਟਨ ਚੰਨਣ ਸਿੰਘ ਸਿੱਧੂ ਦਾ ਬਚਾਅ ਕਰੋਗੇ ਤੁਸੀਂ ਜਾਂ ਸ਼੍ਰੋਮਣੀ ਅਕਾਲੀ ਦਲ ਸੱਚ ਕਹਿ ਰਿਹਾ? ਸ਼੍ਰੋਮਣੀ ਅਕਾਲੀ ਦਲ ਰਹੇ ਨਹੀਂ ਗਿਆ, ਕਿੱਥੋਂ ਸ਼੍ਰੋਮਣੀ ਅਕਾਲੀ ਦਲ, ਪੰਜਾਬੀ ਪਾਰਟੀ ਕੌਣ ਦੀ ਬਣਾਈ ਹੈ? ਜੇ ਸੱਚ ਪੱਲੇ ਹੁੰਦਾ ਤਾਂ ਇਹ ਗੱਲ ਥੋੜ੍ਹਾ ਹੋਣੀ ਸੀ। ਇੱਕ ਪੰਥਕ ਸਰਕਾਰ ਆਪਣੇ ਆਪ ਨੂੰ ਕਹਿੰਦੀ ਹੋਵੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਇਸ ਤਰ੍ਹਾਂ ਚੋਰੀਆਂ ਹੋਣ ਅਤੇ 3 ਸਾਲ ਤੱਕ ਚੋਰ ਨਾ ਫੜੇ ਜਾਣ, ਕਿਹੜਾ ਸ਼੍ਰੋਮਣੀ ਅਕਾਲੀ ਦਲ ਹੈ? ਵਾਕਈ ਇਹਨਾਂ ਨੇ ਸ਼੍ਰੋਮਣੀ ਅਕਾਲੀ ਛੱਡਿਆ ਸੀ, ਜਿਹੜਾ ਇਸ ਕਰਕੇ ਛੱਡਿਆ ਸੀ ਇਹ ਜੇ ਕੰਮ ਕਰਨ ਲਈ। ਜੇ ਸ਼੍ਰੋਮਣੀ ਅਕਾਲੀ ਦਲ ਹੁੰਦਾ ਤਾਂ ਗੁਰੂ ਗ੍ਰੰਥ ਸਾਹਿਬ ਜਿਹੜਾ ਦੁਨੀਆਂ ਦਾ ਰਹਿਬਰ ਆ, ਜਿੱਥੋਂ ਦੁਨੀਆਂ ਨੂੰ ਸ਼ਾਂਤੀ ਮਿਲਦੀ ਹੈ, ਅਤੇ ਉਹ ਇਸ ਤਰ੍ਹਾਂ ਹੁੰਦਾ ਤਾਂ 3 ਸਾਲ ਤਾਂ ਚੋਰ ਨਾ ਲੱਭੇ ਜਾਂਦੇ। ਵੇਖੋ, ਜਿਹੜੇ ਜਸਟਿਸ 'ਤੇ ਜਿਹੜਾ ਕਮਿਸ਼ਨ ਬਣਾਇਆ, ਇਹ ਕਹਿੰਦੇ ਵੀ ਸਾਤੋਂ ਪੁੱਛ ਕੇ ਚੱਲੇ, ਉਹ ਕਿਵੇਂ ਚੱਲੂਗਾ ਸੋਧ ਤੋਂ ਪੁੱਛ ਕੇ? ਉਹਨੇ ਤਾਂ ਇਨਕੁਆਇਰ ਕਰਨਾ, ਸਾਰਾ ਇਨਕੁਆਇਰੀ ਦੇਣੀ ਹੈ। ਕੈਪਟਨ ਚੰਨਣ ਸਿੰਘ ਸਿੱਧੂ ਬਾਰੇ ਜਿਹੜਾ ਬੋਲ ਰਹੇ ਆ ਕਿ ਮਹੀਨੇ ਤੋਂ ਮੰਜੇ 'ਤੇ ਪਿਆ, ਉਹਦਾ ਪਿਛਲਾ ਆਪਰੇਸ਼ਨ ਹੋਇਆ ਹੱਡੀਆਂ ਦਾ, ਇਹ ਕਹਿੰਦੇ ਮੀਟਿੰਗ ਕਰਦਾ ਉੱਥੇ, ਮੀਟਿੰਗਾਂ ਕਰਦੇ। ਤਰੀਕ ਦੱਸੀ ਹੈ, June 15 ਕੈਪਟਨ ਚੰਨਣ ਸਿੰਘ ਸਿੱਧੂ ਸਿੱਧੂ ਫਾਰਮ ਹਾਊਸ। ਉਹ ਤਾਂ ਨਹੀਂ ਬਿਮਾਰ ਸੀ ਚੰਨਣ ਸਿੰਘ ਸਿੱਧੂ? ਚੰਨਣ ਸਿੰਘ ਸਿੱਧੂ ਨੂੰ 2 ਮਹੀਨੇ ਹੋ ਗਏ, 2 ਮਹੀਨੇ ਹੋ ਗਏ, ਇਹਦੇ 'ਚੋਂ ਮੋਹਾਲੀ 6 ਫੇਸ 'ਚ ਆਪਰੇਸ਼ਨ ਹੋਇਆ, ਕਿਹੜਾ ਹੋਸਪਿਟਲ ਆ ਉੱਥੋਂ, 2 ਮਹੀਨੇ ਹੋ ਗਏ, ਮਹੀਨਾ ਹੋ ਗਿਆ ਬੈੱਡ 'ਤੇ ਪੂਰਾ, ਅਤੇ ਮਹੀਨਾ ਉੱਥੇ ਦਾਖਲ ਰੱਖਿਆ ਉਹਨਾਂ ਨੇ। ਜੇ ਮੀਟਿੰਗਾਂ ਵੀ ਕੀਤੀਆਂ, ਮੀਟਿੰਗ ਕਰਨ 'ਚ ਕੋਈ ਅਸੀਂ ਦੁਸ਼ਮਣ ਥੋੜ੍ਹਾ ਹਾਂ ਬਿਜਲੀ ਦੀ? ਤੁਸੀਂ ਮੰਨਦੇ ਹੋ ਮੀਟਿੰਗਾਂ ਕੀਤੀਆਂ? ਨਹੀਂ ਨਹੀਂ, ਮੈਂ ਨਹੀਂ ਮੰਨਦਾ, ਮੈਂ ਗੱਲ ਕਰਦਾ ਵੀ ਜਿਹੜਾ ਦੋਸ਼ ਹੈ ਤਾਂ ਕੀ ਪਾਪ ਉਹਦੇ 'ਚ ਮੀਟਿੰਗ ਕੀਤੀ ਹੈ ਤਾਂ, ਪਰ ਉਹ ਤਾਂ 2 ਮਹੀਨੇ ਹੋ ਗਏ ਹੋਸਪਿਟਲ 'ਚ ਪਿਆ। ਠੀਕ ਹੈ, ਮੈਂ ਵਾਪਸ ਆਉਂਗਾ। ਤਰਨ ਸਿੰਧੂ ਜੀ, ਕਾਂਗਰਸ ਸਾਜਿਸ਼ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ। KP ਜੀ, ਮੈਨੂੰ ਐਂ ਦੱਸੋ ਵੀ ਜਸਟਿਸ ਰਣਜੀਤ ਸਿੰਘ ਤਾਂ ਸ਼੍ਰੋਮਣੀ ਕਮੇਟੀ ਨਾਲ ਵੀ ਮੀਟਿੰਗ ਕਰ ਲਈ, 2.5 ਘੰਟੇ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ 'ਚ ਬੈਠਾ ਰਿਹਾ, ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨਾਲ ਵੀ ਮੀਟਿੰਗ ਕਰ ਲਈ ਬੈਠਾ ਰਿਹਾ, ਉਹ ਜਿੱਦਣ ਇਹਨਾਂ ਨੇ ਗਵਰਨਰ ਨੂੰ ਮੈਮੋਰੈਂਡਮ ਦਿੱਤਾ ਕਿ ਇਹਦੇ 'ਚ ਵਿਦੇਸ਼ੀ ਤਾਕਤਾਂ ਦਾ ਹੱਥ ਹੈ, ਉਹਨੇ ਰਿਟਨ ਇਹਨਾਂ ਨੂੰ ਅਪੀਲ ਕੀਤੀ ਵੀ ਜੇ ਮੇਰੇ ਕੋਲ ਤਾਂ ਨਹੀਂ, ਜੇ ਤੁਹਾਡੇ ਕੋਲ ਕੁਛ ਹੈਗਾ ਤਾਂ ਮੈਨੂੰ ਦੇ ਦਿਓ। ਇੱਕ ਗੱਲ, ਕਿਸੇ ਫੈਕਟ ਫਾਈਂਡਿੰਗ ਲੱਭਣ ਲਈ ਕਿਸੇ ਵੀ ਬੰਦੇ ਤੱਕ ਜਾਣਾ ਮੈਂ ਸਮਝਦਾ ਇਹ ਕੋਈ ਮਾੜੀ ਗੱਲ ਨਹੀਂ। Number 1, ਅਸਲ ਕੀ ਹੈ, ਅਕਾਲੀ ਦਲ ਭੱਜ ਕਿਉਂ ਰਿਹਾ? ਧਾਰਮਿਕ ਮਰਿਆਦਾ ਦੇ ਕਸਟੋਡੀਅਨ ਆ Number 1 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦੂਜਾ ਹੈ ਸ਼੍ਰੀ ਅਕਾਲ ਤਖ਼ਤ, ਔਰ ਦੋਨਾਂ ਵੱਲੋਂ ਕੋਈ ਕਮੇਟੀ 122 ਘਟਨਾਵਾਂ 'ਤੇ ਜਾਂਚ ਦੀ ਨਹੀਂ ਬਣਾਈ ਗਈ। ਇਹ ਬਹੁਤ ਵੱਡਾ ਸਵਾਲ ਹੈ, ਮਤਲਬ ਸੁੱਚਾ ਸਿੰਘ ਲਗਾ ਲਈ ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਸੀਰੀਅਸ ਹੋ ਸਕਦਾ, ਪਟਿਆਲੇ 1 ਘਟਨਾ ਲਈ ਮੁੰਡੇ ਦੇ ਪਹੁੰਚ ਸਕਦਾ, ਪਰ ਐਡੀ ਵੱਡੀ 122 ਘਟਨਾਵਾਂ 'ਤੇ ਨਾ ਸ਼੍ਰੋਮਣੀ ਕਮੇਟੀ ਨੇ ਨਾ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਕੋਈ ਨੋਟਿਸ ਲਿਆ। ਜਿਹੜਾ ਇਹਨਾਂ ਨੇ ਜੋਰਾ ਸਿੰਘ ਕਮਿਸ਼ਨ ਬਣਾਇਆ, ਉਹਨੇ 30 June 1916 ਨੂੰ ਆਪਦੀ ਰਿਪੋਰਟ ਸਬਮਿਟ ਕਰ ਦਿੱਤੀ, ਔਰ February 2017 'ਚ ਇਲੈਕਸ਼ਨ ਹੁੰਦੇ ਆ, ਇਹ ਸਾਰੇ ਪੀਰੀਅਡ 'ਚ ਉਹਦੀ ਰਿਪੋਰਟ ਸਾਹਮਣੇ ਨਹੀਂ ਆਈ। ਸਿਰਫ ਹਿੰਦੁਸਤਾਨ ਟਾਈਮ 'ਚ ਉਹਨਾਂ ਦੀ ਛਪੀ ਰਿਪੋਰਟ ਇੰਟਰੂ ਜਿਹੜੀ ਆ ਸਾਹਮਣੇ ਆਈ। ਚਲੋ ਠੀਕ ਹੈ, ਮੈਂ ਹੋਰ ਵੀ ਤੁਹਾਡੇ ਤੋਂ ਸਵਾਲ ਲੈਣੇ ਹੈ, ਕੋਸ਼ਿਸ਼ ਕਰੂੰਗਾ ਇਹ ਚਰਚਾ ਸੰਜੀਦਾ ਰਹੇ, ਕਿਉਂਕਿ ਰਿਪੋਰਟ ਬੜੀ ਭਾਰੀ ਹੈਗੀ ਆ, ਕਿਸੇ 'ਤੇ ਤਾਂ ਇਸਦਾ ਭਾਰ ਪਊਗਾ।
सवाल बहुत सारे है कि इस रिपोर्ट विचों निकलेगा कि इस रिपोर्ट से सदन में संजीदा चर्चा होगी जां उत्थे काले कपड़े पाके जाया जाएगा नारे लगा के बाहर आया जाएगा। बहुत सारे सवाल है कि यह रणनीति का खुलासा पार्टियां नहीं कर दिया होंदिया रणनीति कर दिया होंदिया पर फिर सवाल एक आके रुकता है क्या किस बहस पै गया प्रकाड़ी का ब्रेक तो बाद वापस आके फिर पूछांगे जरूर। पंजाब विधानसभा में बरगाड़ी कांड से चर्चा हुण किस दिशा वल है खास पैनल साडा मौजूद हैगा सतबीर वालिया आम आदमी पार्टी के विधायक सुखपाल सिंह खहरा से इल्जाम लग्या कि उन्होंने कोल बैठ के रिपोर्ट बनाई है। सतबीर वालिया सुखपाल सिंह खहरा हुण तुसीं डिफेंड करोगे कि नहीं करोगे? नहीं सब तो वड्डी गल है कि सुखपाल सिंह खहरा ने रिपोर्ट किवें बनाई इज इट पॉसीबल ए पॉसीबल है जस्टिस रणजीत सिंह जी ने अपने अकॉर्डिंगली गवाह बुलाए गवाह के अकॉर्डिंगली रिपोर्ट जी है वो फैक्ट्स एंड फाइंडिंग्स के अकॉर्डिंग रिपोर्ट तैयार करी है। सुखपाल सिंह खहरा तर्क यह भी हो सकता है कि उन्होंने आपस में रिश्तेदारी हैगी आपस में कोई भी गल कर सकते हैं ठीक है इस तरह का इतफाक रखना पवेगा पर सवाल यह है जो श्रोमणी अकाली दल इल्जाम लगा रहा है कि सेम टावर की लोकेशन है। नहीं श्रोमणी देखो चंडीगढ़ के सारे बैठे हैं हुण आपां इत्थे बैठे हैं चंडीगढ़ टावर की लोकेशन 15 किलोमीटर एरिया की जी सेम होएगी सुखपाल सिंह खहरा के घर भी इत्थे ही है ठीक है ना वो ऐसी जी गल नहीं होंगी टावर लोकेशन दा तुहानूं ए टेक्निकलिटीज नहीं पता ना तुसीं पहुंच नहीं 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 तुसीं एक चीज दसो सुखपाल सिंह खहरा का कोई रोल है सुखपाल सिंह खहरा नूं डिफेंड करना चाहुंदे हो? सुखपाल सिंह खहरा का इस रिपोर्ट च कोई रोल नहीं है सरदार सुखबीर सिंह बादल जी ने अज एक मैं इन कॉमेडी शो कहूँगा एडे सीरियस इशू से एडे संजीदा मुद्दे से बरगाड़ी से जिहड़े साडे सिख कौम का एक तरह का गुरु साहब की बेअदबियां हुई दो सिंह शहीद होए हैं उसते एक भद्दा मजाक अज जिहड़ा प्रैस कॉन्फ्रेंस करके सुखबीर बादल जी ने किया मैं तुहानूं एग्जाम्पल देना चाहना जिवें सुखबीर बादल जी ने प्रैस कॉन्फ्रेंस की उसी तर्क च मैं तुहानूं एग्जाम्पल देना चाहना है। हुण जे आपां चलीए ज्ञानी गुरमुख सिंह जथेदार जी की गल ते मैं उदा ही सर्कल बना के ज्ञानी गुरमुख सिंह वो एक्टर डायरेक्टर सारे सुखबीर सिंह बादल कहिंदे आ ना ये तो उन्होंने अपने जिहड़े श्री अकाल तख्त साहब के मुख ग्रंथी ने उन्होंने स्टेटमेंट है कि सुखबीर सिंह बादल जी उस तो ही भजनगे उन्होंने आप कहा कि असी जिहड़े अपना एस जी पी सी के प्रधान है उन्होंने गड्डी च बैठ के सीएम हाउस गए उत्थे हिंदी च माफीनामा डॉक्टर चीमा जी ने सानू पढ़ के सुनाया उस तो बाद वापिस आए वापिस आके पंजाबी च पढ़ के सुनाया गया माफीनामा दिता को जो डील हुई है वो सारी उन्होंने अपनी लाइव पीसी के 2015 जस्टिस रणजीत सिंह कमीशन का 2017 बने हैं। जे आप 1% मान लीए अकाली दल की गल इन्हों की गल मान ली भी खारज भी कर दीए कि ज्ञानी गुरमुख सिंह झूठ बोल रहे जो जिन्होंने अज इन्होंने जिन्होंने कहते हैड ग्रंथी बनाया एटलीस्ट फिर उन्होंने गल से रिलाई कर लेना जो उन्होंने गल से रिलाई कर रहे हैं तो फिर माफीनामा जो सच्चा सारी सच्चाई है। धारनी साहब हाँ जी हाँ जी तुम एक मजाक किया प्रैस कॉन्फ्रेंस करके आम आदमी पार्टी इल्जाम लगा रही है तुम इस गल का यह कहते सर्कल बना के जिम्मे दसिया नहीं नहीं देखो कलाकार एक्टर देखो मैं तुम दसदा देखो आम आदमी पार्टी का तो भांडा फुट चुके आम आदमी की तो हूँ तुम गल ही ना करो सतबीर वालिया जी को भेज दें कि इतने रौला रूला पा के अपना जोड़ा है वापस चले जाने क्वेश्चन इन्हों पुछया सरदार खहरा बारे और इन्हों का जवाब कुछ होर आ रहे कित कितने जाके गल कर रहे हैं मैं थोड़ी एक मिनट ठहरो जिदन रखण पुनिया सरदार सुखबीर सिंह बादल बोले आ उस दिन प्रैस कॉन्फ्रेंस के उन्होंने स्पैशली पूछया गया कि उन्होंने कुछ क्वेश्चन किए जिदे ते सरदार सुखबीर सिंह बादल ने उस दिन ही कहता सी कि स्पैशल परसों नू तुसी वेट करो एक प्रैस कॉन्फ्रेंस होगी जिदे विच बहुत बड़े बड़े खुलासे आउणगे थोड़े सामने सारा कुछ दुध दा दुध दुध पानी दा पानी आजूगा। सो अज जिहड़े हैगे आ मेरा ख्याल आ भी मैं हुण इस गल नू रिपीट करी जावां या मतलब इन्हां गल्लां दी गल करां ताने साहब इहनूं तुसी खुलासे मंनदे हो केड़ी जी कॉल डिटेल्स कढ़ा के इन्हें खुलासे मानते हो तारी साहब तुसी तारी साहब मेरा एक सवाल है हाँ तारी साहब हाँ जी हाँ जी तुहानू मतवाजी जैसे तो डर लगन लग पाया नहीं नहीं सानू नहीं डर लगता है देखो मेरी गल सुनो आप दे आपने इतना कमजोर समझ लगता है बिल्कुल नहीं असी डरदे किसी किस्म का ये तो उन्होंने एक दुकान खोल ली उस दुकान दे विच पैसा आ रहा असी ये भी दस्या अज सरदार सुखबीर सिंह बादल उन्होंने के साडे पार्टी प्रधान ने के सरदार दादूवाल दे अकाउंट ਦੇ ਵਿੱਚ ਕਿੰਨਾ ਪੈਸਾ ਹੁਣ ਤੱਕ ਆ ਚੁੱਕਿਆ ਤੁਸੀਂ ਉਹਨਾਂ ਨੂੰ ਆਈਐਸਸੀ ਦੇ ਏਜੰਟ ਵੀ ਕਿਹਾ ਅਸੀਂ ਇਹ ਵੀ ਕਿਹਾ ਅਸੀਂ ਇਹ ਤੋਂ ਇਲਾਵਾ ਅਸੀਂ ਇਹ ਵੀ ਕਹਿੰਦੇ ਆ ਕਿ ਜਿਹੜਾ ਸਿੱਖ ਫਾਰ ਜਸਟਿਸ ਵਾਲਾ ਮੁੱਦਾ ਇੰਨਾ ਪਕਿਆ ਵਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਸੀ ਉਸ ਟਾਈਮ ਉੱਥੇ ਮੌਕੇ ਤੇ ਜਾ ਕੇ ਅਸੀਂ ਤਾਨੀ ਸਾਹਿਬ ਮੈਂ ਤੁਹਾਨੂੰ ਸਵਾਲ ਦੇ ਰਿਲੇਸ਼ਨਾਂ ਦੀ ਗੱਲ ਕੀਤੀ ਹੈ ਮੈਂ ਤੁਹਾਨੂੰ ਸਵਾਲ ਕਰਦਾ ਤਾਨੀ ਸਾਹਿਬ ਜੇ ਆਈਐਸਸੀ ਦੇ ਏਜੰਟ ਹੈਗੇ ਅਹਿਮਦਵਾਜੀ ਜਸਤੇਦਾਰ ਜਾਂ ਹੋਰ ਵੀ ਜਿਨ੍ਹਾਂ ਤੁਸੀਂ ਇਲਜ਼ਾਮ ਲਗਾ ਰਹੇ ਹੋ
ਤੇ ਸੈਂਟਰ ਗਵਰਨਮੈਂਟ ਨੂੰ ਕਹੋ ਨਾ ਆਈਐਸਏ ਦੇ ਏਜੰਟ ਲੱਭ ਦੇਣ, ਉਹ ਏਜੰਸੀਆਂ ਉਹਨਾਂ ਦੇ ਕੋਲੇ ਹੈ, ਪੰਜਾਬ ਸਰਕਾਰ ਨੇ ਲੱਭਣੇ, ਤੁਸੀਂ ਆਪਣੇ ਭਾਈਵਾਲ ਨੂੰ ਜਾ ਕੇ ਕਹੋ ਉੱਥੇ ਧਾਰਨੀ ਸਾਹਿਬ। ਦੇਖੋ ਮੇਰੀ ਗੱਲ ਸੁਣੋ, ਜਿਹੜਾ ਚੌਕੀਦਾਰ ਹੁੰਦਾ ਨਾ ਉਹਦਾ ਕੰਮ ਹੁੰਦਾ ਹੋਕਾ ਦੇਣਾ, ਸੁਣਨਾ ਕਿਸੇ ਨੇ ਸੁਣੇ ਨਹੀਂ ਸੁਣਨਾ ਨਾ ਸੁਣੇ, ਤੁਹਾਡੀ ਪਾਈ ਤੁਹਾਡੀ ਨਹੀਂ ਸੁਣਦੀ ਨਾ, ਸੈਂਟਰ ਗਵਰਨਮੈਂਟ ਨਹੀਂ ਸੁਣਦੀ। ਜੇ ਤੁਸੀਂ ਇਲਜ਼ਾਮ ਕਰੀਏ ਤੁਹਾਡੇ ਇਲਜ਼ਾਮਾਂ 'ਚ ਨਾਮ ਹੈਗਾ ਧਾਰਨੀ ਸਾਹਿਬ, ਮੈਂ ਸਟੇਟ ਕੁਐਸਚਨ ਤੁਹਾਨੂੰ ਕਰ ਰਿਹਾ ਧਾਰਨੀ ਸਾਹਿਬ, ਮੈਂ ਉਹਦਾ ਜੇ ਤੁਹਾਡੇ ਇਲਜ਼ਾਮਾਂ 'ਚ ਨਾਮ ਹੈਗਾ ਜਾ ਕੇ ਕੇਂਦਰ ਸਰਕਾਰ ਨੂੰ ਕਹੋ, ਮੈਂ ਸਟੇਟ ਕੁਐਸਚਨ ਦਾ ਸਟੇਟ ਜੇ ਪਾਓ ਤੁਸੀਂ ਆਈਐਸਏ ਦੇ ਏਜੰਟ ਆ ਤਾਂ ਮੈਂ ਤੁਹਾਡੇ ਸਟੇਟ ਕੁਐਸਚਨ ਦਾ ਸਟੇਟ ਜਵਾਬ ਦਿੰਦਾ। ਜਿਸ ਤਰ੍ਹਾਂ ਤੁਸੀਂ ਇਹ ਬਾਰ ਬਾਰ ਬਰਗਾੜੀ ਕੇਸਾਂ ਤੇ ਜਿਹੜਾ ਹੈਗਾ ਐਲੀਗੇਸ਼ਨ ਲਾਉਂਦੇ ਆ, ਸਭ ਤੋਂ ਪਹਿਲਾਂ ਇਸ ਵਾਸਤੇ ਗਵਰਨਮੈਂਟ ਨੂੰ ਜਾਗਣਾ ਚਾਹੀਦਾ, ਕਿਉਂਕਿ ਗਵਰਨਮੈਂਟ ਦੇ ਤੁਸੀਂ ਤਾਂ ਕਹਿ ਰਹੇ ਹੋ ਗਵਰਨਮੈਂਟ ਨਾਲ ਹੈ, ਤੁਸੀਂ ਕਹਿ ਰਹੇ ਹੋ ਨਾ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਨਾਲ ਹੈ, ਤੁਸੀਂ ਕਹਿ ਰਹੇ ਹੋ ਨਾ ਮੈਨੂੰ ਗਵਰਨਮੈਂਟ ਕਿਉਂ ਜਾਗੂਗੀ, ਮੰਨਣ ਉਹ ਐਡਮਿਟ ਨਹੀਂ ਕਰਦੇ, ਉਹ ਰਿਫਿਊਜ਼ ਕਰ ਰਹੇ ਇਸ ਗੱਲ ਤੇ। ਨਹੀਂ ਜੇ ਤੁਸੀਂ ਆਈਐਸਏ ਦੇ ਏਜੰਟ ਕਹਿ ਰਹੇ ਹੋ, ਤੁਸੀਂ ਕੈਪਟਨ ਗਵਰਨਮੈਂਟ ਕੋਲ ਕਿਉਂ ਨਹੀਂ ਜਾ ਕੇ ਕਹਿੰਦੇ ਨਾ ਸ਼ਿਕਾਇਤ ਕਰੋ ਜਾ ਕੇ। ਕੱਲ ਜਿਹੜਾ ਐਪੀਸੋਡ ਜੀਕੇ ਸਾਹਿਬ ਦੇ ਨਾਲ ਹੋਇਆ, ਉਸ ਦੇ ਵਿੱਚ ਜਿਹੜੇ ਜਿਹੜੇ ਬੰਦੇ ਇਨਵੋਲਵ ਸੀ ਉਹ ਸਾਰਿਆਂ ਦੀ ਅਸੀਂ ਆਈਡੈਂਟੀਫਿਕੇਸ਼ਨ ਦੇ ਦਿੱਤੀ ਗਈ ਹੈਗੀ ਆ, ਸਾਰਾ ਕੁਝ ਕਲੀਅਰ ਹੋ ਗਿਆ, ਫਿਰ ਹੁਣ ਵੀ ਆਈ ਐਸ ਆਰ ਉਹਨਾਂ ਦਾ ਬਰਗਾੜੀ ਇਨਸਾਫ ਮੋਰਚਾ ਨਾਲ ਕੋਈ ਕਨੈਕਸ਼ਨ ਹੈਗਾ? ਬਿਲਕੁਲ ਬਿਲਕੁਲ ਬਿਲਕੁਲ। ਚਲੋ ਤਾਰਾ ਸਿੰਘ ਸੰਧੂ, ਤਾਰਾ ਸੰਧੂ ਜਿਹੜਾ ਇਲਜ਼ਾਮ ਇਹ ਲਾ ਰਿਹਾ ਕਿ ਆ, ਵੈਸੇ ਤਾਂ ਮੈਨੂੰ ਲੱਗਦਾ ਇਸ਼ੂ ਕਿਹੜਾ ਸੀ ਸ਼ੁਰੂ ਕਰਦੇ ਤੇ ਜਾ ਅਸੀਂ ਕਿੱਥੇ ਜਾ ਕੇ ਖੜਦੇ ਹੈਗੇ? ਦੇਖੋ ਇਹ ਤਾਂ ਆਮ ਆਦਮੀ ਪਾਰਟੀ ਨੇ ਇਸ਼ੂ ਨੂੰ ਜਿਹੜਾ ਹੈਗਾ ਕਮਾਤਾ। ਦੇਖੋ ਆਪਣੇ ਕੋਈ ਇਨਫੋਰਮੇਸ਼ਨ ਨਹੀਂ, ਇਹਦਾ ਕੋਈ ਇਸ਼ੂ ਹੈ ਨਹੀਂ, ਅੱਜ ਮੈਂ ਡਿਬੇਟ ਕੱਟ ਕਰਨੀ, ਇਸ਼ੂ ਇੱਕੋ ਹੀ ਹੈ, ਇਸ਼ੂ ਇੱਕੋ ਹੀ ਹੈ। ਤਾਰਾ ਸਿੰਘ ਸੰਧੂ ਤੁਹਾਡੇ ਤੇ ਇਲਜ਼ਾਮ ਹੈ ਕਿ ਸੀਐਮ ਹਾਊਸ ਜਿਹੜੀ ਗੱਡੀ ਗਈ ਆ ਦਾਦੂਵਾਲ ਸਾਹਿਬ ਦੀ, ਕੇਪੀ ਸਾਹਿਬ ਮੈਨੂੰ ਤਾਂ ਹੈਰਾਨੀ ਹੈ ਕਿ ਇਹ ਕੋਈ ਇਸ਼ੂ ਹੀ ਨਹੀਂ। ਇਸ਼ੂ ਕੀ ਹੈ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਨੇ, ਜਿਹੜੇ ਕਿ ਜਸਟਿਸ ਜੋਰਾ ਸਿੰਘ ਦੀ ਕਮਿਸ਼ਨ ਦੀ ਰਿਪੋਰਟ ਨਾਲੋਂ ਕੋਈ ਵੱਖਰੀ ਚੀਜ਼ ਲਿਆਂਦੀ ਹੈ ਕਿ ਨਹੀਂ, ਇੱਕ ਗੱਲ। ਦੂਸਰਾ ਇਸ਼ੂ ਕੀ ਹੈ, ਇਹ ਪਹਿਲਾ ਦੁਨੀਆ ਦਾ ਕਮਿਸ਼ਨ ਹੋਊਗਾ ਜਸਟਿਸ ਜੋਰਾ ਸਿੰਘ ਕਮਿਸ਼ਨ, ਵੀ ਦੋ ਬੰਦੇ ਸ਼ਹੀਦ ਹੋਏ, ਇੱਕ ਜ਼ਖਮੀ ਪਿਆ ਔਰ ਉਹਨਾਂ ਦੀ ਕੋਈ ਸਟੇਟਮੈਂਟ ਰਿਕਾਰਡ ਹੀ ਨਹੀਂ ਕੀਤੀ। ਇੱਕ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਤਾਂ ਬਣਨ ਸਾਰ ਹੀ ਇਹਨਾਂ ਨੇ ਰੱਦ ਕਰਤਾ ਸੀ, ਅੱਜ ਤਾਂ ਕੋਈ ਗੱਲ ਹੀ ਨਹੀਂ ਨਵੀਂ, ਇਹਨਾਂ ਨੇ ਤਾਂ ਰੱਦ ਕਰਤਾ ਸੀ ਵੀ ਸਾਨੂੰ ਇਹ 'ਚ ਵਿਸ਼ਵਾਸ ਨਹੀਂ। ਹੁਣ ਉਹਦੇ ਆਪਰੇਟਿਵ ਪਾਰਟ 'ਤੇ ਇਹ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਆ, ਇਹ ਕਿਉਂ ਕਰ ਰਹੇ? ਕਿਉਂਕਿ ਹੁਣ ਸੱਚ ਆ ਗਿਆ। ਉਹ ਸੱਚ ਕਿਵੇਂ ਆਇਆ ਸਾਹਮਣੇ? ਇੱਕ ਸੈੱਟ ਬਣਾਈ ਹੈ ਇਹਨਾਂ ਵੇਲੇ ਰਣਬੀਰ ਸਿੰਘ ਖੱਟੜਾ ਡੀ ਆਈ ਜੀ ਦੀ ਅਗਵਾਈ ਦੇ ਵਿੱਚ, ਉਹਦੀ ਰਿਪੋਰਟ ਵੀ ਚਲੀ ਗਈ ਡੇਰਾ ਸਿਰਸਾ ਵੱਲ ਨੂੰ, ਅਤੇ ਜਸਟਿਸ ਰਣਜੀਤ ਸਿੰਘ ਦੀ ਕਮਿਸ਼ਨ ਦੀਆਂ ਸਿਫਾਰਿਸ਼ਾਂ ਦੇ ਉੱਪਰ ਜਿਹੜੀ ਰਿਪੋਰਟ ਚਲੀ ਗਈ ਜਾਂ ਫੜ ਕੇ ਅੰਦਰ ਦਿੱਤੇ ਮਹਿੰਦਰ ਸਿੰਘ ਬਿੱਟੂ ਹੋਣੀ ਅਤੇ ਉਹਦੇ ਨਾਲ, ਉਹ ਵੀ ਉੱਧਰ ਨੂੰ ਚਲੀ ਗਈ। ਹੁਣ ਇਹ ਬਹੁਤ ਬੁਰੀ ਤਰ੍ਹਾਂ ਘਬਰਾਏ ਹੋਏ ਆ। ਤਾਰਾ ਸੰਧੂ, ਤਾਰਾ ਸੰਧੂ, ਹਾਂਜੀ, ਅਕਾਲੀ ਦਲ ਕਿਉਂ ਡਰੇ ਜੇ ਡੇਰਾ ਪ੍ਰੇਮੀਆਂ ਵੱਲ ਜਾਂਚ ਆ ਰਹੀ ਹੈ? ਇਸ ਕਰਕੇ ਸਾਰਾ ਮਾਫੀਨਾਮਾ, ਇਸ ਕਰਕੇ ਜਿਹੜਾ ਸਤਬੀਰ ਸਿੰਘ ਵਾਲੀਆ ਹੋਰਾਂ ਨੇ ਪਹਿਲਾਂ ਗੱਲ ਕੀਤੀ ਹੈ ਕਿ ਵੀ ਤੁਸੀਂ ਮੈਨੂੰ ਦੱਸੋ 24 ਸਤੰਬਰ ਨੂੰ ਇਹ ਉਹਦੀ ਮਾਫੀਨਾਮਾ ਮਤਲਬ ਦਿੰਦੇ ਆ ਉਹਨੂੰ, ਅਤੇ 15 ਅਕਤੂਬਰ ਨੂੰ ਵਾਪਸ ਲੈਂਦੇ 91 ਲੱਖ ਰੁਪਈਆ ਸ਼੍ਰੋਮਣੀ ਕਮੇਟੀ ਇਸ਼ਤਿਹਾਰਾਂ 'ਤੇ ਸਪਸ਼ਟੀਕਰਨ ਦਾ ਲਾਉਂਦੀ ਹੈ। ਕੀ ਗੱਲ ਬਈ, ਇਹਨਾਂ ਨੂੰ ਕੀ ਮਜਬੂਰੀ ਪਈ ਸੀ? ਧਾਨੀ ਸਾਹਿਬ, 91 ਲੱਖ ਰੁਪਇਆ ਤੁਸੀਂ ਇਸ਼ਤਿਹਾਰਾਂ 'ਤੇ ਲਾਏ, ਤੁਹਾਡੇ 'ਤੇ ਇੱਕ ਇਲਜ਼ਾਮ ਇਹ ਹੈ ਧਾਨੀ ਸਾਹਿਬ, ਦੂਜਾ ਇਹ ਹੈ ਸ਼੍ਰੋਮਣੀ ਕਮੇਟੀ ਨੇ ਬਹਿਬਲ ਕਲਾ ਗੋਲੀ ਕਾਂਡ 'ਤੇ ਵਿੱਚ ਜਿਹੜੇ ਮਾਰੇ ਗਏ ਸੀ ਉਹਨਾਂ ਦੇ ਪਰਿਵਾਰ ਨੂੰ ਵਿੱਤੀ ਸਹਾਇਤਾ ਦੇ ਐਲਾਨ ਕੀਤਾ ਸੀਗਾ, ਉਹ ਤੁਸੀਂ ਦੇਤੀ? ਮੈਂ ਤੁਹਾਨੂੰ ਵੀ ਔਰ ਦਰਸ਼ਕਾਂ ਨੂੰ ਵੀ ਸਾਰਾ ਇਹਦੇ ਬਾਰੇ ਦੱਸ ਦਿੰਦਾ ਕਿ ਮੇਰੇ ਕੋਲ ਦੂਸਰਾ ਪਾਸਾ ਫਿਰ ਘੁਮਾਤਾ ਨਾ ਧਾਨੀ ਸਾਹਿਬ। ਧਾਨੀ ਸਾਹਿਬ ਬੜਾ ਸਿੱਧਾ ਸਵਾਲ ਕਰ ਰਹੇ ਹੋ, ਧਾਨੀ ਸਾਹਿਬ ਨਹੀਂ, ਧਾਨੀ ਸਾਹਿਬ ਨਹੀਂ, 91 ਲੱਖ ਰੁਪਇਆ ਸ਼੍ਰੋਮਣੀ ਕਮੇਟੀ ਦੇ ਇਸ਼ਤਿਹਾਰਾਂ ਤੇ ਲਾਏ, ਸ਼੍ਰੋਮਣੀ ਕਮੇਟੀ ਨੇ ਐਲਾਨ ਕੀਤਾ ਸੀ ਜਿੱਥੇ ਤੱਕ ਮੈਨੂੰ ਯਾਦ ਹੈ ਕਿ ਜਿਹੜੇ ਉੱਥੇ ਬਹਿਬਲ ਕਲਾ ਗੋਲੀਕਾਂਡ ਦੇ ਪੀੜਤ ਹੈਗੇ ਆ ਉਹਨਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਊਗੀ, ਤੁਸੀਂ ਦਿੱਤੀ? ਦੇਖੋ ਅਸੀਂ ਵਿੱਤੀ ਸਹਾਇਤਾ ਅੱਜ ਵੀ ਦੇਣ ਨੂੰ ਤਿਆਰ ਹੈ, ਪਰ ਇਹ ਮਸਲਾ ਜਿਹੜਾ ਹੋਰ ਪਾਸੇ ਚਲਾ ਗਿਆ ਔਰ ਪਾਰਟੀਆਂ, ਇਹਦਾ ਮਤਲਬ ਤੁਸੀਂ ਜਿਹੜਾ ਐਲਾਨ ਕੀਤਾ ਸੀ ਉਹ ਤੋਂ ਸ਼੍ਰੋਮਣੀ ਕਮੇਟੀ ਭੱਜ ਗਈ? ਨਹੀਂ, ਬਿਲਕੁਲ ਨਹੀਂ, ਸ਼੍ਰੋਮਣੀ ਕਮੇਟੀ ਭੱਜੀ ਆ, ਸ਼੍ਰੋਮਣੀ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਪਜਾ ਦਿੱਤਾ ਵੀ ਤੁਸੀਂ ਨਾ ਦਿਓ ਇਹਨਾਂ ਨੂੰ ਵਿੱਤੀ ਸਹਾਇਤਾ? ਅਸੀਂ ਹਾਲੇ ਵੀ ਉੱਥੇ ਖੜੇ ਆ, ਸ਼੍ਰੋਮਣੀ ਅਕਾਲੀ ਦਲ ਨੇ ਹੀ ਐਲਾਨ ਕੀਤਾ ਸੀ ਕਿ ਇਹਨਾਂ ਨੂੰ ਇੰਨਾ ਇੰਨਾ ਜਿਹੜਾ ਹੈਗਾ ਅਸੀਂ ਮੁਆਵਜ਼ਾ ਦੇਵਾਂਗੇ, ਉਹੀ ਮੁਆਵਜ਼ਾ ਜਿਹੜਾ ਹੈਗਾ ਉਸ ਨੂੰ ਐਨਹਾਂਸ ਕਰਕੇ ਜਸਟ ਰਣਜੀਤ ਸਿੰਘ ਦੀ ਜਿਹੜੀ ਰਿਪੋਰਟ ਹੈਗੀ ਆ ਉਸ ਦੇ ਵਿੱਚ ਆ ਗਿਆ। ਦੇਖੋ ਇੱਕ ਮਿੰਟ, ਸ਼੍ਰੋਮਣੀ ਅਕਾਲੀ ਦਲ ਨੇ ਅਨਾਊਂਸ ਕੀਤਾ ਸੀ ਜੋ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਉਸ ਨੂੰ ਫੋਲੋ ਕੀਤਾ, ਜਸਟਿਸ ਜੋਰਾ ਸਿੰਘ ਨੇ ਉਸ ਨੂੰ ਫੋਲੋ ਕੀਤਾ, ਤੁਸੀਂ ਅੱਜ ਤੱਕ ਦਿੱਤਾ ਮੁਆਵਜ਼ਾ?
ਅਸੀਂ ਥੋੜਾ ਦੇਣਾ ਸੀ, ਸਰਕਾਰ ਬਦਲ ਗਈ। ਇੱਕ ਇੱਕ ਛੋਟਾ ਜਿਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਸਰਕਾਰ ਬਦਲ ਗਈ ਹੈ ਪਰ ਸਾਡੇ ਸਵਾਲ ਨਹੀਂ ਬਦਲੇ। ਸਵਾਲ ਅਸੀਂ ਪੁੱਛਾਂਗੇ ਜ਼ਰੂਰ ਕਿਸ ਬਹਿਸ 'ਚ ਪੈ ਗਿਆ ਬਰਗਾੜੀ ਕਾਂਡ, ਕਿਉਂਕਿ ਬਰਗਾੜੀ ਕਾਂਡ 'ਤੇ ਤੁਹਾਨੂੰ ਉਲਝਾਇਆ ਜਾ ਰਿਹਾ, ਪਰ ਉਲਝਣ ਨਹੀਂ ਦੇਵਾਂਗੇ ਅਸੀਂ। ਇਹਦੀ ਇੱਕ ਤਾਣੀ, ਇੱਕ ਇੱਕ ਸਵਾਲ ਹੈ ਜਿਹੜਾ ਪੁੱਛਣਾ ਪਵੇਗਾ, ਤਾਂ ਹੀ ਇਸਦਾ ਜਵਾਬ ਮਿਲੇਗਾ। ਜੇ ਜਵਾਬ ਨਹੀਂ ਮੰਗਾਂਗੇ ਤਾਂ ਇਹ ਇੱਦਾਂ ਹੀ ਤੁਹਾਨੂੰ ਕਿਸੇ ਹੋਰ ਮੁੱਦੇ ਦੇ ਵਿੱਚ ਫਸਾ ਦੇਣਗੇ, ਨਹੀਂ ਸਮਝ ਦੇਣਗੇ ਕਿ ਅਸਲ ਵਿੱਚ ਹੈ ਕੀ ਹੈ ਬਰਗਾੜੀ ਕਾਂਡ, ਕਿਸ ਬਹਿਸ ਵਿੱਚ ਪਿਆ ਬਰਗਾੜੀ ਕਾਂਡ। ਬ੍ਰੇਕ ਤੋਂ ਬਾਅਦ ਆ ਕੇ ਪੁੱਛਾਂਗੇ ਜ਼ਰੂਰ ਫਿਰ। ਪੰਜਾਬ ਵਿਧਾਨ ਸਭਾ 'ਚ ਬਰਗਾੜੀ ਕਾਂਡ 'ਤੇ ਚਰਚਾ ਹੁਣ ਕਿਸ ਦਿਸ਼ਾ ਵੱਲ? ਗੁਰਨਾਮ ਸਿੰਘ ਜੀ, ਬਲਜੀਤ ਸਿੰਘ ਦਾਦੂਵਾਲ, ਉਹਨਾਂ ਦਾ ਵੀ ਤੁਸੀਂ ਸਪੋਰਟ ਕਰ ਰਹੇ ਹੋ, ਬਰਗਾੜੀ ਦੇ ਵਿੱਚ ਬੈਠੇ ਹੋਏ ਹੋ। ਉਹਨਾਂ ਦੇ ਅਕਾਊਂਟ ਦੇ ਵਿੱਚ 10 ਸਾਲਾਂ ਦੇ ਵਿੱਚ 16,70,39,223 ਰੁਪਏ ਆਏ ਆ, ਇਹਦਾ ਕੋਈ ਜਵਾਬ ਦੇ ਸਕਦੇ ਹੋ ਗੁਰਨਾਮ ਸਿੰਘ ਜੀ? ਇਹ ਆਪਦੇ ਖਾਤੇ ਚੈੱਕ ਰੱਖ ਦਿਖਾ ਲੈਣ ਕਿੰਨੇ ਆ ਇਹਨਾਂ ਦੇ, ਕਿੰਨੇ ਕੁ ਹੈ। ਵੇਖੋ, ਜੇ ਸੁਖਵੀਰ ਅਤੇ ਬਾਦਲ ਸਾਹਿਬ ਪਿਓ ਪੁੱਤ ਦੋਵੇਂ ਇੱਕ ਹੋਮ ਮਿਨਿਸਟਰ ਬਣ ਸਕਦਾ, ਇੱਕ ਚੀਫ ਮਿਨਿਸਟਰ ਬਣ ਸਕਦਾ, ਅਤੇ ਦੂਜੇ ਜੇ ਕੋਈ ਹੋਰ ਜਿਸ ਤਰ੍ਹਾਂ ਖਹਿਰੇਦਾਰ ਰਿਸ਼ਤੇਦਾਰ ਜੱਜ ਬਣ ਗਿਆ, ਉਦੋਂ ਕਿੰਨੇ ਔਖੇ ਹੈ। ਆਵੀ ਦੀ ਰਿਸ਼ਤਿਆਂ ਤੋਂ ਕਿੰਨੇ ਔਖੇ ਵੀ ਉਹ ਰਿਸ਼ਤਾ, ਅਤੇ ਆਪ ਪਿਓ ਪੁੱਤ ਕਿਵੇਂ ਹੈ, ਪੰਜਾਬ ਦੇ ਮਾਲਕ ਬਣੇ ਬੈਠੇ ਹੈ। ਜੇ ਦਾਦੂਵਾਲ ਦਿਨ ਰਾਤ ਮਿਹਨਤ ਕਰਦਾ, ਕੀਰਤਨ ਕਰਦਾ, ਉਹਦਾ ਸਤਿਕਾਰ ਹੈ, ਅਤੇ 15 ਕਰੋੜ ਹੋ ਗਿਆ, ਕੀ ਵੱਡੀ ਗੱਲ ਹੋ ਗਈ? ਅੱਜ ਕੱਲ੍ਹ ਕੀ ਬਣਦਾ 15 ਕਰੋੜ ਨਾਲ, ਕਿਉਂ ਢਿੱਡ ਤਕਲੀਫ ਇਹਨਾਂ ਦੀ, ਕੋਈ ਇਹਨਾਂ ਤੋਂ ਲਿਆ ਉਹਨੇ। ਅੱਛਾ, ਇੱਕ ਹੋਰ ਇਲਜ਼ਾਮ ਹੈ ਤੁਹਾਡੇ 'ਤੇ, ਤੁਸੀਂ ਕਾਂਗਰਸ ਨਾਲ ਮਿਲ ਕੇ ਮੋਰਚਾ ਚਲਾ ਰਹੇ ਹੋ। ਕਿਉਂ ਅਸੀਂ ਕਿਉਂ, ਅੱਜ ਤਾਂ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਇਹ ਕਿਉਂ ਨਹੀਂ ਆਉਂਦੇ, ਇਹਨਾਂ ਨੂੰ ਕਿਹਨੇ ਰੋਕਿਆ? ਅਕਾਲੀ ਦਲ ਨੂੰ ਕਿਹਨੇ ਰੋਕਿਆ? ਜੇ ਇਹਨਾਂ ਨੂੰ ਦਰਦ ਹੋਵੇ, ਪੰਥ ਹੋਵੇ, ਇਹਨਾਂ ਦੀ ਸਰਕਾਰ ਵੇਲੇ ਹੋਇਆ, ਇਹਨਾਂ ਨੂੰ ਤਾਂ ਸਭ ਤੋਂ ਅੱਗੇ ਹੋਣਾ ਚਾਹੀਦਾ ਸੀ। ਜੇ 3 ਸਾਲ ਵਿੱਚ ਨਹੀਂ ਕਰ ਸਕੇ ਤਾਂ ਹੁਣ ਇਹ ਉੱਥੇ ਬੈਠ ਕੇ ਕਰਨਗੇ? ਅਸੀਂ ਤਾਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ, ਗੁਰੂ ਸਾਹਿਬ ਦੀ ਬਾਣੀ ਇਹ ਫਰਮਾਉਂਦੀ ਹੈ, ਨਾ ਦਿਸੇ ਬਗਾਨਾ ਜੀ ਸਗਲ ਸੰਗ ਮੁਕੋ ਬਣਾਈ। ਗੁਰਨਾਮ ਸਿੰਘ ਜੀ, ਸ਼੍ਰੋਮਣੀ ਕਮੇਟੀ ਨੇ ਜਿਹੜੀ ਅਨਾਊਂਸਮੈਂਟ ਕੀਤੀ ਸੀ, ਸ਼੍ਰੋਮਣੀ ਕਮੇਟੀ ਜਿਹੜੀ ਅਨਾਊਂਸਮੈਂਟ ਕੀਤੀ ਸੀ, ਮੈਂ ਇਸ ਸਵਾਲ 'ਤੇ ਵੀ ਆ ਜੂੰਗਾ। ਸ਼੍ਰੋਮਣੀ ਕਮੇਟੀ ਜਿਹੜੀ ਅਨਾਊਂਸਮੈਂਟ ਕੀਤੀ ਸੀ ਬਹਿਬਲ ਕਲਾ ਗੋਲੀਕਾਂਡ ਦੇ ਪੀੜਤਾਂ ਨੂੰ ਮੁਆਵਜ਼ਾ ਦੇਣ ਵਾਸਤੇ, ਰਾਹਤ ਰਾਸ਼ੀ ਦੇਣ ਵਾਸਤੇ, ਉਹ ਉਹਨਾਂ ਨੂੰ ਕਿਉਂ ਨਹੀਂ ਦਿੱਤੀ ਗਈ? ਇਹ ਤਾਂ ਖੂਨ ਜਾਣਦੇ ਆ, ਦੇਣ ਥੋੜ੍ਹਾ ਜਾਣਦੇ ਆ, ਖੂਨੇ ਆ, ਜੇ ਗੋਲੀਆਂ ਕਿਉਂ ਮਾਰਦੇ, ਦੇਣਾ ਹੁੰਦਾ ਤਾਂ ਨਾਮ ਜਪਦਿਆਂ ਤੇ ਗੋਲੀਆਂ ਚਲਾਉਣੀਆਂ। ਅਕਾਲੀ ਦਲ ਦੀ ਸਰਕਾਰ ਹੋਵੇ, ਆਪਣੇ ਨੂੰ ਕਹਿੰਦੇ ਹੋ ਪੰਥਕ ਸਰਕਾਰ ਹੋਵੇ, ਤੇ ਨਾਂ ਜਪਦਿਆਂ ਤੇ, ਔਰ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਕਿ ਉਹ ਤੇ ਗੋਲੀਆਂ ਚੱਲ ਜਾਣ, ਇਹ ਕਿਹੜੇ ਪਾਸੇ ਦੀ ਗੱਲ ਹੈ? ਕੋਈ ਤੁੱਕ ਬਣਦੀ? ਤਾਰਨੀ ਸਾਹਿਬ, ਨਾ ਤੁਸੀਂ ਇਨਸਾਫ ਦਵਾਇਆ, ਨਾ ਤੁਸੀਂ ਰਾਹਤ ਰਾਸ਼ੀ ਜਿਹੜੀ ਅਨਾਊਂਸ ਕੀਤੀ ਸੀ ਉਹ ਦਿੱਤੀ, ਕਿਉਂ? ਇਨਸਾਫ ਦਾ ਸਵਾਲ ਤਾਂ ਜਦੋਂ ਜੱਸੀ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਚ ਆ ਜਾਊਗਾ। ਜਿੱਥੋਂ ਤੱਕ ਤੁਸੀਂ ਇਨਸਾਫ ਦੀ ਗੱਲ ਕਰਦੇ ਆ, ਅਸੀਂ ਇੱਕ ਜਸਟਿਸ ਜੋਰਾ ਸਿੰਘ ਕਮਿਸ਼ਨ ਬਣਾਇਆ, ਉਹ ਤੋਂ ਪਹਿਲਾਂ ਇੱਕ ਲੋਕ ਕਮਿਸ਼ਨ ਵੀ ਬਣ ਗਿਆ ਸੀ, ਇੱਥੇ ਸ਼ਸ਼ੀ ਕਾਂਤ ਜੀ ਵੀ ਉਸ ਦੇ ਵਿੱਚ ਬੋਲ ਕੇ ਗਏ ਆ ਉਹਦੇ ਬਾਰੇ 'ਚ। ਉਹ ਤੋਂ ਬਾਅਦ ਜਸਟਿਸ ਜੋਰਾ ਸਿੰਘ ਦੀ ਰਿਪੋਰਟ ਸੀ ਜਿਹੜੀ, ਮੈਂ ਅੱਜ ਇੱਕ ਗੱਲ ਕਲੀਅਰ ਤੁਹਾਡੇ ਚੈਨਲ 'ਤੇ ਕਰਨਾ ਚਾਹੁੰਦਾ, ਮੇਰੇ ਕੋਲ ਆਹ ਦੋਵੇਂ ਰਿਪੋਰਟਾਂ ਹੈਗੀਆਂ, ਮੈਂ ਤੁਹਾਨੂੰ, ਔਰ ਆਹ ਜਸਟਿਸ ਜੋਰਾ ਸਿੰਘ ਵਾਲੀ ਰਿਪੋਰਟ ਹੈਗੀ ਆ, ਮੈਂ ਤੁਹਾਨੂੰ ਇਸ ਮਾਧਿਅਮ 'ਤੇ ਇਹ ਗੱਲ ਕਹਿਣਾ ਕਿ ਤੁਸੀਂ ਦੋਵੇਂ ਪੜ੍ਹ ਕੇ ਦੇਖ ਲਓ। ਐਜ਼ ਏ ਵਕੀਲ, ਐਜ਼ ਏ ਅਕਾਲੀ ਦਲ ਦਾ ਇੱਕ ਨਿਮਾਣਾ ਜਿਹਾ ਵਰਕਰ ਹੋਣ ਦੇ ਨਾਤੇ, ਮੈਂ ਥੋੜ੍ਹਾ ਜਿਹਾ ਇਹਨੂੰ ਬਹੁਤ ਚੰਗੀ ਤਰ੍ਹਾਂ ਪੜ੍ਹ ਚੁੱਕੇ ਹਾਂ। ਪੜ੍ਹਨ ਤੋਂ ਬਾਅਦ ਜੇ ਤੁਸੀਂ ਆਪਣੇ ਆਪ ਮਹਿਸੂਸ ਨਾ ਕਰੋ ਕਿ ਜਸਟਿਸ ਜੋਰਾ ਸਿੰਘ ਨੇ ਜਿਹੜਾ ਹੈਗਾ ਸੀ ਉਹਨਾਂ ਨੂੰ ਜ਼ਿਆਦਾ ਇਨਸਾਫ ਦੇਣ ਦੀ ਗੱਲ ਕੀਤੀ ਵੀ ਹੈ, ਔਰ ਜਸਟਿਸ ਰਣਜੀਤ ਸਿੰਘ ਵਾਲੀ ਰਿਪੋਰਟ ਹੈ ਜਿਹੜੀ ਉਹਦੇ ਵਿੱਚ ਕੁਛ ਵੀ ਨਹੀਂ ਹੈਗਾ, ਤੇ ਫਿਰ ਤੁਸੀਂ ਖਾਰਜ ਕਿਉਂ ਕਰਦੇ ਪਏ ਹੋ? ਫਿਰ ਖਾਰਜ ਕਿਉਂ ਕਰਦੇ ਪਏ ਹੋ? ਤੁਸੀਂ ਆਪ ਹੀ ਕਰਦੇ ਪਏ ਹੋ, ਫਿਰ ਤੁਸੀਂ ਖਾਰਜ ਕਿਉਂ ਕਰਦੇ ਪਏ ਹੋ? ਸਿਰਫ ਸਿਆਸਤ ਹੈ, ਸਿਰਫ ਸਿਆਸਤ ਕਰਦੇ ਪਏ ਹੋ ਤੁਸੀਂ? ਦੇਖੋ, ਮੈਂ ਕਹਿੰਦਾ ਇੱਕ ਕੁਐਸਚਨ ਅਰੇਜ਼ ਹੋ ਗਿਆ, ਕੁਐਸਚਨ ਅਰੇਜ਼ ਹੋ ਗਿਆ ਔਨ ਦਾ ਜਜਮੈਂਟ ਸੀਟ। ਜਦੋਂ ਇਹ ਕੁਐਸਚਨ ਅਰੇਜ਼ ਹੋ ਗਿਆ ਤਾਂ ਉਹਨਾਂ ਨੂੰ ਆਪਣੇ ਆਪ ਉਹਦੇ ਤੋਂ ਲਾਂਭੇ ਹੋ ਜਾਣਾ ਚਾਹੀਦਾ ਸੀ। ਅਸੀਂ ਅੱਜ ਵੀ ਇਹ ਗੱਲ ਕਹਿੰਦੇ ਹਾਂ ਕਿ ਕਿਸੇ ਵੀ ਸਿਟਿੰਗ ਜੱਜ ਤੋਂ, ਸੁਪਰੀਮ ਕੋਰਟ ਦੇ ਤੋਂ ਦੁਆਰਾ, ਤੁਸੀਂ ਕਿਉਂ ਨਹੀਂ ਕਰਾਈ ਸਿਟਿੰਗ ਜੱਜ ਤੋਂ? ਤੁਸੀਂ ਕਿਉਂ ਨਹੀਂ ਕਰਾਈ? ਕਿਹਨੂੰ ਜੀ? ਤੁਸੀਂ ਸਿਟਿੰਗ ਜੱਜ ਕਿਉਂ ਨਹੀਂ ਕਰਾਈ? ਲਿਖਿਆ ਸੀ ਤੁਸੀਂ ਨਹੀਂ, ਤੁਸੀਂ ਦੂਜਿਆਂ ਨੂੰ ਦੱਸ ਕੇ ਜਾਣਦੇ ਹੋ ਧਾਰਨੀ ਸਾਹਿਬ, ਇੱਕ ਮਿੰਟ, ਤੁਹਾਡੇ ਵੇਲੇ ਹੋਇਆ, ਤੁਸੀਂ ਸਿਟਿੰਗ ਜੱਜ ਤੋਂ ਕਿਉਂ ਨਹੀਂ ਜਾਂਚ ਕਰਾਈ? ਅਸੀਂ ਜਸਟਿਸ ਜੋਰਾ ਸਿੰਘ ਨੂੰ ਅਸੀਂ ਨਹੀਂ ਚੁਣਿਆ ਹੈਗਾ, ਅਸੀਂ ਆਨਰੇਬਲ ਹਾਈ ਕੋਰਟ ਨੂੰ ਲਿਖਿਆ ਸੀ। ਜਾਂਦੇ ਪਿਆ ਤੁਸੀਂ ਤਾਂ ਸਬੂਤ ਟੈਂਪਰ ਕਰਵਾਤੇ ਉੱਥੇ। ਮੈਂ ਤੁਹਾਨੂੰ ਦੱਸਦਾ, ਆਨਰੇਬਲ ਹਾਈ ਕੋਰਟ ਨੂੰ ਜਦੋਂ ਅਸੀਂ ਲਿਖਿਆ ਤਾਂ ਇਹ ਆਨਰੇਬਲ ਹਾਈ ਕੋਰਟ ਵੱਲੋਂ ਜਿਹੜਾ ਸਾਨੂੰ ਨਾਂ ਆਇਆ ਸੀ, ਜਿਹਦੇ ਤੇ ਜਸਟਿਸ ਜੋਰਾ ਸਿੰਘ ਕਮਿਸ਼ਨ ਜਿਹੜਾ ਹੈਗਾ ਬਣਾਇਆ ਗਿਆ, ਔਰ ਉਹਦੀ ਰਿਪੋਰਟ ਆਈ, ਉਸ ਨੂੰ ਸਿਰੇ ਤੋਂ ਹੀ ਖਾਰਜ ਕਰਤਾ। ਮੈਂ ਦੂਜੀ ਗੱਲ ਕਰਦਾ, ਇੱਕ ਮਿੰਟ, ਅਸੀਂ ਪੁਲਿਸ ਦੀ ਸਿੱਟ ਬਣਾਈ, ਇਹਨਾਂ ਨੇ ਖਾਰਜ ਕਰਤੀ, ਇਹਨਾਂ ਨੇ ਉਹ ਖਾਰਜ ਕਰਕੇ, ਅਸੀਂ ਇਹਨਾਂ ਨੇ ਕਿਹਾ ਕਿ CBI ਨੂੰ ਜਿਹੜੀ ਹੈਗੀ ਜਾਂਚ ਦਿੱਤੀ ਜਾਵੇ, ਅਸੀਂ CBI ਨੂੰ ਜਾਂਚ ਦਿੱਤੀ, ਉਹ ਖਾਰਜ ਕਰਤੀ, ਹੁਣ ਉਹੀ ਸਿੱਟ ਜਿਹੜੀ ਅਸੀਂ ਬਣਾਈ ਸੀ ਉਹ ਜਸਟਿਸ ਰਣਜੀਤ ਸਿੰਘ ਨੂੰ ਹੈਲਪ ਕਰ ਰਹੀ ਆ, ਔਰ ਇਸ ਗੱਲ ਨੂੰ ਐਡਮਿਟ ਕਰ ਰਹੇ ਆ ਜੀ ਕਿ ਆਪਣੇ ਜਿਹੜੇ DIG ਮਿਸ ਖੱਟੜਾ ਹੈਗੇ ਆ ਉਹਨਾਂ ਨੇ ਬਹੁਤ ਵਧੀਆ ਰਿਪੋਰਟ ਦਿੱਤੀ ਹੈ, ਉਹਨਾਂ ਦੀ ਰਿਪੋਰਟ ਪੜ੍ਹ ਲਓ ਐਟਲੀਸਟ, ਉਹਨਾਂ ਨੇ ਜਿਹੜੇ ਜਿਹੜੇ ਕੁਐਸਚਨ ਉਠਾਏ ਵੇ ਹੈਗੇ ਆ, ਜਿਹੜੀਆਂ ਜਿਹੜੀਆਂ ਗੱਲਾਂ ਰਿਪੋਰਟ ਦੇ ਵਿੱਚ ਦਿੱਤੀਆਂ ਹੈਗੀਆਂ। ਸੈੱਟ ਸਹੀ ਆ,
ਜਦੋਂ ਜਜਮੈਂਟ ਸੀਟ ਦੇ ਉੱਤੇ ਕੁਐਸਚਨ ਮਾਰਕ ਖੜਾ ਹੋ ਜਾਵੇ ਤਾਂ ਉਸ ਨੂੰ ਲੰਬੇ ਹੋ ਜਾਣਾ ਚਾਹੀਦਾ। ਜਿਹੜਾ ਹੈਗਾ ਰਿਪੋਰਟ ਮੰਨਦੇ ਹੋ ਤੁਸੀਂ ਜਸਟਿਸ ਰਣਜੀਤ ਸਿੰਘ ਤੇ ਸਵਾਲ ਆ? ਬਿਲਕੁਲ ਰਿਪੋਰਟ ਰਿਪੋਰਟ ਠੀਕ ਨੀ ਹੈ, ਉਹਦੇ ਤੇ ਕੁਐਸਚਨ ਜਿਹੜੇ ਹੈਗੇ ਆ ਅੱਜ ਸਾਡੇ ਪ੍ਰਧਾਨ ਸਾਹਿਬ ਨੇ ਉਠਾਤੇ ਆ ਕਿ ਉਹ ਰਿਪੋਰਟ ਕਿੱਥੇ ਕਿੱਥੇ ਬੈਠ ਕੇ ਤਿਆਰ ਹੋਈ, ਕੌਣ ਕੌਣ ਉਹਦੇ ਵਿੱਚ ਸੰਗੀ ਸਾਥੀ ਸੀ, ਕਿਵੇਂ ਕਿਵੇਂ ਉਹ ਸਾਰਾ ਦੱਸਿਆ ਗਿਆ, ਇਹ ਬਿਲਕੁਲ ਕਲੀਅਰ ਹੋ ਗਿਆ। ਕੇਪੀਜੀ ਇਹ ਤੁਹਾਨੂੰ ਕਹਿ ਰਿਹਾ ਕਿ ਸਿਟਿੰਗ ਜੱਜ ਤੋਂ ਜਾਂਚ ਕਰਾਉਂਦੇ ਤੁਸੀਂ? ਕੇਪੀਜੀ ਮੈਨੂੰ, ਮੈਂ ਪਹਿਲਾ ਸਵਾਲ ਇਹਨਾਂ ਨੂੰ ਇਹ ਕਰਦਾ ਵੀ ਈਸ਼ੜੂ ਕਾਨਫਰੰਸ ਹੋਏ ਨੂੰ ਅਜੇ ਕੁਝ ਦਿਨ ਹੀ ਹੋਏ ਆ, ਉੱਥੋਂ ਦੀ ਤਕਰੀਰਾਂ, ਇੱਕ ਤਕਰੀਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਦੂਜੀ ਬਿਕਰਮਜੀਤ ਸਿੰਘ ਮਜੀਠੀਏ ਦੀ ਕੱਢ ਲਓ। ਸੁਖਬੀਰ ਸਿੰਘ ਬਾਦਲ ਦੀ ਤਕਰੀਰ ਤਾਂ ਮੀਡੀਆ 'ਚ ਆਈ, ਉਹ ਤਾਂ ਇਹ ਕਹਿ ਰਹੇ ਹੈ ਕਿ ਇਹ 3 ਜਨਪਥ ਨਿਊ ਦਿੱਲੀ ਸੋਨੀਆ ਗਾਂਧੀ ਦੇ ਘਰ ਬੈਠ ਕੇ ਰਿਪੋਰਟ ਲਿਖੀ ਹੈ। ਉਸੇ ਸਟੇਜ ਤੋਂ ਬਿਕਰਮਜੀਤ ਸਿੰਘ ਮਜੀਠੀਆ ਇਹ ਕਹਿੰਦੇ ਆ ਇਹ 15 ਸੈਕਟਰ ਕਾਂਗਰਸ ਭਵਨ 'ਚ ਬੈਠ ਕੇ ਰਿਪੋਰਟ ਲਿਖੀ ਗਈ ਹੈ। ਇੱਕ ਗੱਲ, ਜਸਟਿਸ ਜੋਰਾ ਸਿੰਘ ਕਮਿਸ਼ਨ 'ਤੇ ਤਾਂ ਕਿਸੇ ਨੇ ਕਿੰਤੂ ਨਹੀਂ ਕੀਤਾ, ਕਿਸੇ ਰਾਜਨੀਤਿਕ ਪਾਰਟੀ ਨੇ ਨਹੀਂ ਕੀਤਾ। ਫਿਰ ਇਹਨਾਂ ਨੂੰ ਕੀ ਡਰ ਸੀ ਵੀ 30 ਜੂਨ 1916 ਨੂੰ ਇਹਨਾਂ ਕੋਲ ਰਿਪੋਰਟ ਆਉਂਦੀ ਹੈ, ਉਹਨੂੰ ਅੱਜ ਤੱਕ ਨਾ ਜਨਤਕ ਕਰਨ? ਇੱਕ ਗੱਲ, ਇਸੇ ਰਿਪੋਰਟ 'ਚ, ਇੱਕ ਮਿੰਟ, ਮੈਂ ਤੁਹਾਡੇ 'ਚ ਬੋਲਿਆ ਨਹੀਂ, ਮੈਂ ਤੁਹਾਡੇ 'ਚ ਬੋਲਿਆ ਨਹੀਂ, ਇਸੇ ਰਿਪੋਰਟ ਦੇ ਵਿੱਚ ਹਿੰਦੁਸਤਾਨ ਟਾਈਮਸ ਦੀ ਇੰਟਰਵਿਊ ਜੋਰਾ ਸਿੰਘ ਦੀ ਕੱਢ ਕੇ ਦੇਖ ਲਓ, ਉਹ ਕਹਿੰਦਾ ਮੈਨੂੰ 8 ਜ਼ਿਲ੍ਹਿਆਂ ਦੀ ਪੁਲਿਸ ਨੇ ਕੋਈ ਕੋਆਪਰੇਟ ਨਹੀਂ ਕੀਤਾ। ਜਦੋਂ ਮੈਂ ਰਿਟਨ 'ਚ ਮੰਗਿਆ ਵੀ ਤੁਹਾਡੇ ਜਿਹੜੇ ਕੈਰਟ ਇਸ਼ੂ ਹੋਏ ਆ ਉਹਦੇ ਬਾਰੇ ਦੱਸੋ ਵੀ ਕਿੰਨੇ ਘਟਿਆ, ਉਹ ਕਹਿੰਦੇ ਸਾਡੇ ਤਾਂ ਪੂਰੇ ਆ, ਸਾਡਾ ਕੋਈ ਨਹੀਂ ਘਟਿਆ, ਅਸੀਂ ਨਹੀਂ ਚਲਾਈ। ਟੈਂਪਰਿੰਗ ਦੀ, ਸੈਂਟਰਲ ਫੋਰੈਂਸਿਕ ਲੈਬੋਰਟਰੀ ਦੀ ਟੈਂਪਰਿੰਗ ਦੀ ਰਿਪੋਰਟ ਜਿਹੜੀ ਹੈ ਉਹ ਪੰਜਾਬ ਨੂੰ ਭੇਜੀ ਗਈ, ਉਹ ਵੀ ਓਨਰ ਕਾਰਡ ਤੇ ਆ। ਇਹ ਗੱਲਾਂ ਸਰ, ਤੁਸੀਂ ਇੱਕ ਗੱਲ ਭੁੱਲ ਗਏ, ਰਿਪੋਰਟ ਰਿਸੀਵ ਕਿਹਨੇ ਕੀਤੀ ਸੀ? ਸੁਪਰਡੈਂਟ ਨੇ, ਮੁੱਖ ਮੰਤਰੀ ਦੇ ਨੇ, ਸੁਪਰਡੈਂਟ ਥੱਲੇ ਆ ਕੇ ਲੈ ਗਿਆ। ਇੰਨੇ ਬੇਆਬਰੂ ਕਰਕੇ ਇਹ ਤੁਸੀਂ ਰਿਪੋਰਟ ਦੀਆਂ ਕਾਪੀਆਂ ਦਿਖਾਈ ਜਾਂਦੇ ਹੋ ਤੇ ਰਿਸੀਵ ਕਿਹਨੇ ਕੀਤੀ ਸੀਗੀ? ਐਡਾ ਵੱਡਾ ਇਸ਼ੂ ਸੀਗਾ, ਐਡਾ ਵੱਡਾ ਮੁੱਦਾ ਹੈ ਇਹ। ਕੇਪੀ ਜੀ ਇੱਕ ਗੱਲ ਹੋਰ ਮੈਂ ਇਹਦੇ 'ਚ ਐਡੀਸ਼ਨ ਕਰਦਾ, ਅਕਤੂਬਰ 'ਚ ਬਣਦਾ ਜਸਟਿਸ ਜੋਰਾ ਸਿੰਘ ਕਮਿਸ਼ਨ ਤੇ ਦਸੰਬਰ ਐਂਡ ਤੱਕ ਉਹ ਕੰਮ ਨਹੀਂ ਸ਼ੁਰੂ ਕਰਦਾ ਜਿੰਨਾ ਚਿਰ ਤੱਕ ਉਹਨੂੰ 2 ਮਹੀਨੇ ਦੀ ਐਕਸਟੈਂਸ਼ਨ ਨਹੀਂ ਦਿੱਤੀ। ਮੈਂ ਇਹਨਾਂ ਦਾ ਜਵਾਬ ਦਿੰਦਾ, ਜਿਹੜੀ ਗੱਲ ਆਪਣੀ ਪਹਿਲਾਂ ਸ਼ੁਰੂ ਹੋਈ ਸੀ ਉੱਥੇ ਹੀ ਆਉਂਦਾ ਮੈਂ ਇਹ ਕਹਿੰਦਾ ਕਿ ਇਹ ਰਿਪੋਰਟ ਜਿਹੜੀ ਹੈਗੀ ਹੈ ਜਸਟਿਸ ਰਣਜੀਤ ਸਿੰਘ ਵਾਲੀ, ਇਹ ਕੌਨਫੀਡੈਂਸ਼ੀਅਲ ਰਿਪੋਰਟ ਸੀ ਔਰ ਇਹ ਰਿਪੋਰਟ ਜਿਹੜੀ ਹੈਗੀ ਹੈ ਮੁੱਖ ਮੰਤਰੀ ਸਾਹਿਬ ਨੂੰ ਸੌਂਪੀ ਗਈ। ਇਟ ਵਾਜ਼ ਬਿਟਵੀਨ ਦਾ 2 ਪਰਸਨਸ। ਆਹ ਮੇਰੇ ਕੋਲ ਫੋਨ ਪਿਆ, ਇਸ ਫੋਨ ਦੇ ਉੱਤੇ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਸੋਸ਼ਲ ਮੀਡੀਆ 'ਤੇ ਇਹ ਲੀਕ ਹੋ ਕੇ ਕਦੋਂ ਆ ਗਈ ਸੀ, ਇਹ ਕਦੋਂ ਤੇ ਲੈ ਕੇ ਰਿਪੋਰਟ ਲੀਕ ਹੋਣ ਦਾ ਫਾਇਦਾ ਹੋਇਆ? ਜਿਹੜੇ ਦੀਆਂ ਜਜਮੈਂਟਾਂ ਆਉਣ ਤੋਂ ਪਹਿਲਾਂ ਜਜਮੈਂਟਾਂ ਲੀਕ ਹੋ ਜਾਣ ਫਿਰ ਤੁਸੀਂ ਉਹਦੇ ਤੇ ਕੀ ਇਤਬਾਰ ਕਰੋਗੇ? ਮਿੰਟ ਜੀ ਮਾੜਾ ਜਿਹਾ, ਹੁਣ ਤੁਸੀਂ ਇਹ ਦੱਸਣ ਹੈ ਤੁਹਾਨੂੰ, ਤੁਸੀਂ ਮੈਨੂੰ ਇਹ ਦੱਸ ਦਿਓ ਵੀ ਇਹ ਜਿਹੜੀ ਹੈਗੀ ਹੈ ਇਹ ਲੀਕ ਸੀਐਮ ਸਾਹਿਬ ਦੇ ਪਾਠ ਤੇ ਹੋਈ ਹੈ ਜਾਂ ਜਸਟਿਸ ਰਣਜੀਤ ਸਿੰਘ ਦੇ ਪਾਠ ਤੇ? ਇੱਕ ਮਿੰਟ ਜੀ, ਬਸ ਕਰਵਾਈ ਕਿਹਨੇ, ਇਹ ਛੱਡ ਦਿਓ। ਇਹ ਗੱਲ ਸਤਬੀਰ ਸਿੰਘ ਵਾਲੀਆ ਕਰੇ ਜਾਂ ਇਹ ਕਰਨ ਤਾਂ ਸਮਝ ਆਉਂਦੀ, ਜਿਨ੍ਹਾਂ ਨੇ ਮੁੱਢੋ ਕਮਿਸ਼ਨ ਨੂੰ ਹੀ ਰਿਜੈਕਟ ਕਰਤਾ ਉਹ ਨਾ ਇਹਦੇ ਉੱਤੇ ਬਾਲੇ ਕੁਐਸਚਨ ਕਰਨ। ਇੱਕ ਗੱਲ, ਦੂਜੀ ਗੱਲ ਮੈਂ ਕਿ ਪੁੱਛਣੀ ਚਾਹੁੰਦਾ, ਇਹ ਰਿਪੋਰਟ ਤਾਂ ਆਪਣੇ ਆਪ ਇਹਦੇ ਕੁਝ ਅੰਸ਼ ਤਾਂ ਲੀਕ ਹੋਣੇ ਸੀ, ਤੁਸੀਂ ਅਣਪਛਾਤਿਆਂ ਦੀ FIR ਕਰਾਈ ਹੈ, ਇਹ ਰਿਕਮੈਂਡੇਸ਼ਨ ਕਰ ਰਹੀ ਹੈ ਕਿ ਆਹ ਬੰਦੇ ਬਾਈ ਨੇਮ ਇਹਨਾਂ 'ਤੇ 302 ਦਾ ਮੁਕੱਦਮਾ ਕਰੋ, ਔਰ ਉਹ ਕੋਟਕਪੂਰੇ 'ਚ 302 ਦਾ ਮੁਕੱਦਮਾ ਹੋਇਆ, ਬਾਈ ਨੇਮ ਆਉਣਾ ਹੀ ਸੀ ਉਹਨਾਂ ਦੇ ਨਾਲ। ਸਤਵੀਰ ਵਾਲੀਆ, ਇਹਨੂੰ ਲੀਕੇਜ ਕਿਵੇਂ ਕਹਿ ਦਿਓ? ਸਤਵੀਰ ਵਾਲੀਆ, ਆਮ ਆਦਮੀ ਪਾਰਟੀ ਨੂੰ ਸਮਝ ਨਹੀਂ ਆ ਰਿਹਾ ਮੁੱਦਾ ਚੁੱਕਣਾ ਕਿਵੇਂ ਹੁਣ, ਕਿਉਂਕਿ ਜੇ ਉੱਥੇ ਸਦਨ ਦੇ ਵਿੱਚ 1984 ਸਿੱਖ ਨਸਲਕੁਸ਼ੀ ਦੀ ਗੱਲ ਹੋ ਰਹੀ ਹੈ ਰਾਹੁਲ ਗਾਂਧੀ ਦੇ ਬਿਆਨ 'ਤੇ, ਉਸ 'ਤੇ ਤੁਸੀਂ ਤਾਂ ਵੰਡੇ ਗਏ ਸੀਗੇ, ਤੁਹਾਨੂੰ ਤਾਂ ਸਮਝ ਨਹੀਂ ਆ ਰਿਹਾ ਵੀ ਕਰਨਾ ਕੀ ਹੈਗਾ, ਹੁਣ ਜਾਣਾ ਕਿਹੜੇ ਪਾਸੇ ਹੈ? ਦੇਖੋ, ਆਮ ਆਦਮੀ ਪਾਰਟੀ ਨੇ ਜਦੋਂ ਬਰਗਾੜੀ ਕਾਂਡ ਦੀ ਰਿਪੋਰਟ ਦੀ ਗੱਲ ਹੋਈ ਸੀਗੀ ਤਾਂ ਆਮ ਆਦਮੀ ਪਾਰਟੀ ਦੇ LOP ਨੇ
इस स्पीकर साहब ने लिखा सीगा कि सदन का समा वधाया जाए, सदन की प्रोसीडिंग लाइव की जाए। चलो समा हजे नहीं वधाया गया, पर मैं फिर भी स्पीकर साहब का धन्यवाद करता आम आदमी पार्टी तरफ तो कि उन्होंने प्रोसीडिंग लाइव करने की गल मान ली। तो उन्होंने कहा भी दो घंटे नहीं, चाहे चार घंटे लगने, चाहे अगला दिन भी लगे, रिपोर्ट पर पूरी डिस्कशन होएगी, क्योंकि यह बहुत ही जरूरी मुद्दा है। तो यह बिल्कुल उन्होंने क्लीयर किया, तो इस करके स्पीकर साहब धन्यवाद भी करते हैं। आम आदमी पार्टी के एल ओ पी साहब की रिक्वेस्ट तो बाद ही होया। सतबीर वाली आ, मैं 1984 सिख नस्ल कुशी की गल की, मैं उस इशू इस लिया चाहता, मैं तुहाडी पार्टी की गल करना चाहता। 1984 सिख नस्ल कुशी से एच एस फुलका अलग खड़े सके, खैरा तड़ा अलग बैठा हुआ। देखो 1984 की जी राहुल गांधी का बयान सीगा, उस तो बाद पार्टी के एल ओ पी साहब तो एच एस फुलका जी ने उत्थे सदन च यह मुद्दा चक्या, मुद्दा चक के यह इशू अगे ही वधाया। हुण कोई इहदे नाल नहीं कनैक्ट हुंदा, ਇਹ ਉਸ ਤੇ ਉਹਦਾ ਫਾਲਟ ਹੈ, ਪਾਰਟੀ ਦਾ ਫਾਲਟ ਨਹੀਂ ਵਾਲੀਆ। ਫਿਰ ਤੁਸੀਂ ਫਿਰ ਪਾਰਟੀ ਦਾ ਫਾਲਟ ਨਹੀਂ ਹੈ, ਤੁਸੀਂ ਇਹਨਾਂ ਮੁੱਦਿਆਂ ਦਾ ਇਹਨਾਂ ਮੁੱਦਿਆਂ ਜ਼ਿਕਰ ਕਰਦੇ ਸਦਨ ਵਿੱਚ ਤਾਂ ਤੁਸੀਂ ਇਕਜੁੱਟ ਨਹੀਂ। ਨਹੀਂ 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 ਉਸ ਤੇ ਉਸ ਪਾਰਟੀ ਫਾਲਟੀ, ਮੈਂ ਇੱਕ ਹੋਰ ਗੱਲ ਕਲੀਅਰ ਕਰਦਾ, ਮੈਂ ਇੱਕ ਆਪਣੇ ਆਪਣਾ ਸਾਈਡ ਦੇ ਜਿਹੜੇ ਵੀਰ ਨੇ ਇਹਦੇ ਨਾਲ ਵੀ ਇੱਕ ਛੋਟੀ ਜਿਹੀ ਗੱਲ ਮੈਂ ਡਿਸਕਸ ਕਰਨਾ ਚਾਹੁੰਦਾ, ਇਹ ਸਵਾਲ ਦਾ ਜਵਾਬ ਜ਼ਰੂਰ ਦੇ ਦੇਣ ਉਸ ਚੀਜ਼ ਦਾ। ਇਹ ਅੱਜ ਕਹਿੰਦੇ ਆ ਕਿ ਜਿਹੜੇ ਅੱਜ ਉੱਥੇ ਬਰਗਾੜੀ ਤੇ ਮੋਰਚਾ ਲਾਈ ਬੈਠੇ ਨੇ, ਉਹਨਾਂ ਨੂੰ ਸੁਖਬੀਰ ਬਾਦਲ ਜੀ ਆਈ ਐਫ ਆਈ ਦੇ ਏਜੰਟ ਕਰਾਰ ਦੇ ਗਏ ਇੱਕ ਤਰ੍ਹਾਂ ਦੇ, ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਜਦੋਂ ਬਰਗਾੜੀ ਕਾਂਡ ਹੋਇਆ ਉੱਥੇ ਪਾਠ ਕਰਦੇ ਪ੍ਰੋਟੈਸਟਰ ਜਿਹੜੇ ਸੀਗੇ, ਜਿਹੜੇ ਲੋਕ ਉੱਥੇ ਪਾਠ ਕਰ ਰਹੇ ਸੀਗੇ, ਉਹਨਾਂ ਨੂੰ ਬਿਨਾਂ ਕਿਸੇ ਖੜੇ ਹੋ ਕੇ ਪ੍ਰੋਟੈਸਟ ਨਹੀਂ ਕੀਤਾ, ਬੈਠੇ ਸੀਗੇ, ਬੈਠੇ ਨੇ ਜਦੋਂ ਇੱਕ ਜਨਰਲ ਡਾਇਰ ਦੀ ਤਰ੍ਹਾਂ ਆਰਡਰ ਕਰਕੇ ਗੋਲੀ ਚਲਾਈਆਂ ਗਈਆਂ, ਉਹ ਕੌਣ ਸੀਗੇ? ਠੀਕ ਹੈ, ਇੱਕ ਛੋਟਾ ਜਿਹਾ ਬ੍ਰੇਕ ਲਾ, ਬ੍ਰੇਕ ਤੋਂ ਵਾਪਸ ਆ ਕੇ ਮੈਂ ਸਵਾਲ ਲਾਉਂਗਾ ਹੈ। ਕਿਸ ਬਹਿਸ ਪਿਆ ਬਰਗਾੜੀ ਕਾਂਡ? ਇਹ ਐਸਸੀਪੀਸੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਥਕ ਮੁੱਦਾ ਹੈਗਾ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜ਼ਿਕਰ ਹੁੰਦਾ ਤਾਂ ਫਿਰ ਪੰਥਕ ਸਿਆਸਤ ਦਾ ਜ਼ਿਕਰ ਹੁੰਦਾ। ਕਹਿੰਦੇ ਸਾਰਾ ਮੁੱਦਾ ਉੱਥੇ ਕੌਂਸਟਰੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ ਕਾਂਗਰਸ। ਇਹ ਇਲਜ਼ਾਮ ਵੀ ਕਾਂਗਰਸ 'ਤੇ ਲੱਗਿਆ। ਬ੍ਰੇਕ ਤੋਂ ਵਾਪਸ ਆ ਕੇ ਪੁੱਛਾਂਗੇ ਕਿਸ ਬਹਿਸ 'ਚ ਪਿਆ ਬਰਗਾੜੀ ਕਾਂਡ, ਇਨਸਾਫ ਕਿੱਥੇ ਜਾ ਕੇ ਮਿਲੇਗਾ। ਵਾਪਸ ਆ ਰਹੇ ਜਸੀ ਰਣਜੀਤ ਸਿੰਘ, ਕਮਿਸ਼ਨ ਦੀ ਰਿਪੋਰਟ 'ਤੇ ਚਰਚਾ ਹੋਣੀ ਹੈ ਸਦਨ ਦੇ, ਪੰਜਾਬ ਵਿਧਾਨ ਸਭਾ 'ਚ ਬਰਗਾੜੀ ਕਾਂਡ 'ਤੇ ਚਰਚਾ ਹੁਣ ਕਿਸ ਦਿਸ਼ਾ ਵੱਲ ਹੈ? ਸਾਡਾ ਸਵਾਲ ਇਹੀ ਹੈ। ਗੁਰਨਾਮ ਸਿੰਘ ਜੀ, ਹੁਣ ਬਰਗਾੜੀ ਇਨਸਾਫ ਮੋਰਚਾ ਲੱਗਿਆ ਹੋਇਆ, ਕੈਪਟਨ ਅਮਰਿੰਦਰ ਸਿੰਘ ਨਾਲ ਜਾਂ ਸਰਕਾਰ ਨਾਲ ਤੁਹਾਡੀ ਨੇੜਤਾ ਵਾਰ ਵਾਰ ਇਹ ਇਲਜ਼ਾਮ ਵਿਰੋਧੀ ਧਿਰਾਂ ਤੁਹਾਡੇ 'ਤੇ ਲਗਾ ਰਹੀਆਂ ਹੈਗੀਆਂ, ਸ਼੍ਰੋਮਣੀ ਅਕਾਲੀ ਦਲ ਲਗਾ ਰਿਹਾ। ਗੁਰਨਾਮ ਸਿੰਘ ਜੀ, ਰਸਤਾ ਸਿੱਧਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਜਾ ਰਿਹਾ ਕਿ ਤੁਸੀਂ ਬਾਦਲ ਪਰਿਵਾਰ ਤੋਂ ਉਸ ਦਾ ਕਬਜ਼ਾ ਲੈਣਾ ਚਾਹੁੰਦੇ ਹੋ, ਤੁਹਾਡੇ 'ਤੇ ਇਲਜ਼ਾਮ ਹੈ, ਇਸੇ ਵਾਲੀ ਜਾ ਰਹੇ ਹੋ ਤੁਸੀਂ ਅੱਗੇ? ਇਨਸਾਫ ਵੱਲ ਤੁਹਾਡਾ ਧਿਆਨ ਨਹੀਂ ਹੈਗਾ? ਜੇ ਗੁਰੂ ਗ੍ਰੰਥ ਸਾਹਿਬ ਦੀ ਰੱਖਿਆ ਨਹੀਂ ਕਰ ਸਕਦੀ ਐਸ ਜੀ ਪੀ ਦੇ ਅਕਾਲੀ ਦਲ, ਤਾਂ ਕੀ ਇਹਨਾਂ ਨੂੰ ਕੋਈ ਹੱਕ ਹੈ ਉੱਥੇ ਰਹਿਣ ਦਾ? ਆਪਣੇ ਆਪ ਹੀ ਛੱਡ ਦੇਣਾ ਚਾਹੀਦਾ। ਜੇ ਇਹਨਾਂ 'ਚ ਥੋੜ੍ਹੀ ਜੀ ਜ਼ਮੀਰ ਜਾਗਦੀ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਕੀ ਹੈ? ਧਰਮ ਪ੍ਰਚਾਰ ਕਰਨਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਨਾ। ਜੇ ਉਸ ਦੀ ਰੱਖਿਆ ਨਹੀਂ ਕਰ ਸਕਦੀ ਔਰ ਅਕਾਲੀ ਦਲ ਦੀ ਸਰਕਾਰ ਹੋਵੇ, ਤਾਂ ਫਿਰ ਰਹਿਣ ਦਾ ਹੱਕ ਹੀ ਹੈ ਇਹਨਾਂ ਨੂੰ? ਇਸ ਗੱਲ 'ਚ ਬਰਗਾੜੀ 'ਚ ਇਨਸਾਫ ਦਿਵਾਉਣਾ ਜਾਂ ਤੁਸੀਂ ਐਸ ਜੀ ਪੀ ਸੀ 'ਤੇ ਕਬਜ਼ਾ ਕਰਨਾ? ਅਸੀਂ ਇਨਸਾਫ ਚਾਹੁੰਦੇ ਹਾਂ। ਮੈਂ ਕਹਿੰਦਾ ਵੀ ਇਹਨਾਂ ਨੂੰ ਹੱਕ ਕੀ ਹੈ, ਦੂਜਿਆਂ ਨੂੰ ਕਹਿੰਦੇ ਆ, ਇਹਨਾਂ ਨੂੰ ਕੀ ਹੱਕ ਹੈ? ਤਾਰਨੀ ਸਾਹਿਬ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨਾ ਚਾਹੁੰਦੇ ਆ, ਤੁਹਾਨੂੰ ਇਤਰਾਜ਼ ਕੀ ਹੈ ਫਿਰ? ਬਿਲਕੁਲ ਲੜਨ ਜੀ, ਅੱਗੇ ਬਹੁਤ ਸਾਰੇ ਆਏ ਆ, ਕਾਂਗਰਸ ਸਪੋਰਟਡ ਬਹੁਤ ਆਏ ਆ ਜਿਨ੍ਹਾਂ ਨੇ ਆ ਕੇ ਕਾਂਗਰਸ ਦੇ ਬਲਬੂਤੇ 'ਤੇ ਆ ਕੇ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕੀਤੀ ਆ, ਐਸ ਜੀ ਪੀ ਸੀ ਨੂੰ ਖੋਣ ਦੀ ਕੋਸ਼ਿਸ਼ ਕੀਤੀ ਆ, ਔਰ ਮੂਹਦੇ ਮੂੰਹ ਗਿਰੇ ਆ। ਹੁਣ ਵੀ ਉਹੀ ਕੁਛ ਆ, ਹੁਣ ਵੀ ਇਹ ਜਿਹੜਾ ਹੈਗਾ ਕਾਂਗਰਸ ਦੀ ਪੌੜੀ ਲਾ ਕੇ ਇਹੀ ਚੜ ਰਹੇ ਆ। ਅਸੀਂ ਦਾਦੂਵਾਲ ਦਾ ਜਿਹੜਾ ਕਿਰਦਾਰ ਦਿਖਾਇਆ, ਉਹਦੀਆਂ ਫੋਟੋਆਂ ਦਿਖਾਈਆਂ, ਤੇ ਉਹਦੇ ਤੋਂ ਵੱਧ ਜਿਹੜੀ ਹੈਗੀ ਆ ਤੁਸੀਂ ਕੀ ਗੱਲ ਕਰੋਗੇ? ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਧਾਰਨੀ ਸਾਹਿਬ, ਕਾਂਗਰਸ ਨੂੰ ਮਿਲਣਾ ਕਿਰਦਾਰ ਤੇ ਸਵਾਲ ਹੈ? ਬਿਲਕੁਲ, ਜਦੋਂ ਇਸ ਤਰ੍ਹਾਂ ਦੀ ਅੱਗ ਬਲਦੀ ਹੋਵੇ, ਇਸ ਤਰ੍ਹਾਂ ਦਾ ਸਿਸਟਮ ਚੱਲਿਆ ਵਾ ਹੋਵੇ, ਔਰ ਹਰ ਪੰਜਾਬੀ ਦੀ ਨਿਗਾਹ ਇਸ ਗੱਲ ਤੇ ਹੋਵੇ, ਉਸ ਟਾਈਮ ਦੇ ਉੱਤੇ ਜਿਹੜਾ ਹੈਗਾ ਦਾਦੂਵਾਲ ਦਾ ਕਾਂਗਰਸ ਦੇ ਨਾਲ ਜਾ ਕੇ ਸਲਾਹ ਕਰਨਾ, ਔਰ ਜਾ ਕੇ ਫੋਟੋਆਂ ਖਿਚਾਉਣਾ, ਔਰ ਫੋਟੋਆਂ ਨਸ਼ਰ ਹੋਣੀਆਂ, ਸਾਰਾ ਕੁਝ ਸਭ ਦੇ ਸਾਹਮਣੇ ਆਉਣਾ, ਤੇ ਤੁਸੀਂ ਕਿੱਧਰ ਨੂੰ ਇਸ਼ਾਰਾ ਕਰ ਰਹੇ ਹੋ? ਇੱਕ ਮਿੰਟ, ਠੀਕ ਹੈ ਠੀਕ ਹੈ, ਮੈਂ ਤੁਹਾਡਾ ਸਵਾਲ ਹੀ ਲੈ ਰਿਹਾ। ਇੱਕ ਮਿੰਟ, ਸਰਦਾਰ ਜੀ ਨੇ ਇੱਕ ਛੋਟੀ ਜੀ ਸਰਦਾਰ ਗੁਰਨਾਮ ਸਿੰਘ ਉਹਨਾਂ ਨੇ ਗੱਲ ਕੀਤੀ, ਕਹਿੰਦੇ 16 ਕਰੋੜ ਰੁਪਇਆ ਕੀ ਹੁੰਦਾ? ਮੈਂ 16 ਕਰੋੜ, ਮੈਂ 1 ਕਰੋੜ ਰੁਪਇਆ ਹਾਲੇ ਤੱਕ ਇਕੱਠਾ ਨਹੀਂ ਦੇਖਿਆ ਹੈਗਾ। ਇਹ 16 ਕਰੋੜ ਨੂੰ ਇੱਕ ਸਾਧ, ਇੱਕ ਸੰਤ ਜਿਹੜਾ ਆਪਣੇ ਆਪ ਨੂੰ ਸੰਤ ਦਾਦੂਵਾਲ ਕਹਾਉਂਦਾ, ਉਹਦਾ ਨੋਟਾਂ ਦੇ ਨਾਲ ਤਲਕ ਕੀ ਹੈ? ਉਹਦੇ ਖਾਤੇ ਦੇ ਵਿੱਚ 16 ਕਰੋੜ ਰੁਪਇਆ ਕੁਛ ਟਾਈਮ ਦੇ ਵਿੱਚ ਆ ਜਾਂਦਾ, ਕੀ ਉਹ ਪੋਲੀਟੀਕਲ ਬੰਦਾ ਹੈ? ਧਾਰਨੀ ਸਾਹਿਬ, ਧਾਰਨੀ ਸਾਹਿਬ, ਠੀਕ ਠੀਕ ਹੈ ਠੀਕ ਹੈ, ਧਾਰਨੀ ਸਾਹਿਬ ਤੁਹਾਡਾ ਸਵਾਲ, ਤੁਹਾਡਾ ਚਲੋ ਤੁਹਾਡੇ ਸਵਾਲ 'ਚ ਵੀ ਦਮ ਹੈਗਾ, ਤੁਸੀਂ ਇਹ ਵੀ ਜਾਂਚ ਕਰਵਾਓ ਨਾ
ਦਾਦੂਵਾਲ ਦੇ ਅਕਾਊਂਟ 'ਚ ਪੈਸੇ ਕਿੱਥੋਂ ਆਏ? ਬਿਲਕੁਲ ਮੈਂ ਹੁਣ ਕਿਉਂਕਿ ਜੇ ਪੈਸਾ ਬਾਹਰੋਂ ਆਇਆ, ਇੱਕ ਮਿੰਟ ਤਾਰਨੀ ਸਾਹਿਬ ਸਵਾਲ ਸੁਣ ਲਓ ਮੇਰਾ, ਤਾਰਨੀ ਸਾਹਿਬ ਜੇ ਪੈਸਾ ਬਾਹਰੋਂ ਆਇਆ ਤੇ ਫਿਰ ਅਕਾਊਂਟ ਦੀ ਜਾਂਚ ਕਰਾ ਲਓ। ਤੁਹਾਡੀ ਭਾਈਵਾਲ ਸਰਕਾਰ ਹੈ, ਉਹਨਾਂ ਨੂੰ ਕਹਿ ਦਿਓ ਜਾ ਕੇ, ਜੇ ਆਈਐਸਸੀ ਦੇ ਏਜੰਟ ਹੈਗੇ ਉਹਨਾਂ ਨੂੰ ਕਹੋ ਜਾ ਕੇ। ਬਿਲਕੁਲ ਤੁਹਾਡਾ ਇਹ ਸਵਾਲ ਬਿਲਕੁਲ ਵਾਜਬ ਹੈ, ਤੁਸੀਂ ਪਹਿਲਾਂ ਵੀ ਕੀਤਾ ਸੀ, ਮੈਂ ਉਦੋਂ ਜਵਾਬ ਨਹੀਂ ਦੇ ਸਕਿਆ ਕਿਉਂਕਿ ਤੁਸੀਂ ਵਿੱਚ ਗੱਲ ਨੂੰ ਟੋਕਤਾ। ਅਸੀਂ ਸਾਡੇ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਐਮਪੀ ਹੈਗੇ ਆ, ਕੱਲ ਸੁਸ਼ਮਾ ਸਵਰਾਜ ਨੂੰ ਮਿਲੇ ਆ ਔਰ ਉੱਥੇ ਜਾ ਕੇ ਉਹਨੂੰ ਮਿਲੇ ਹੈਗੇ ਆ, ਜਿਹੜਾ ਅਮਰੀਕਾ ਦਾ ਜਿਹੜਾ ਕੌਂਸਲੇਟ ਹੈਗਾ ਉਸ ਨੂੰ ਮਿਲੇ ਹੈਗੇ ਆ। ਇਸ ਤੋਂ ਇਲਾਵਾ ਜਿਸ ਦਿਨ 2020 ਰੈਫਰੈਂਡਮ ਹੋਇਆ ਉਦੋਂ ਵੀ ਅਸੀਂ ਰੌਲਾ ਪਾਇਆ ਕਿ ਇਹਨਾਂ ਦੇ ISI ਦੇ ਨਾਲ ਰਿਲੇਸ਼ਨ ਹੈਗੇ ਆ। ਤੁਸੀਂ ਦਾਦੂਵਾਲ ਦਾ ਜ਼ਿਕਰ ਕੀਤਾ ਵਿੱਚ? ਬਿਲਕੁਲ ਕੀਤਾ ਦਾਦੂਵਾਲ, ਬਲਜੀਤ ਸਿੰਘ ਦਾਦੂਵਾਲ ਦਾ ਜ਼ਿਕਰ ਕੀਤਾ ਤੁਸੀਂ? ਤਾਰੀ ਸਾਹਿਬ ਮੇਰਾ ਬੜਾ ਸਿੱਧਾ ਸਵਾਲ ਹੈ ਤਾਰੀ ਸਾਹਿਬ, ਨਹੀਂ ਗੋਲ ਮੋਲ ਗੱਲ ਨਾ ਕਰੋ, ਬਲਜੀਤ ਸਿੰਘ ਦਾਦੂਵਾਲ ਦਾ ਜ਼ਿਕਰ ਹੋਇਆ ਵਿੱਚ? ਅਸੀਂ ਹਾਂ ਬਿਲਕੁਲ, ਅਸੀਂ ਮੰਡ ਦਾਦੂਵਾਲ ਸਾਰਿਆਂ ਦਾ ਨਾਂ ਲਿਆ ਕਿ ਇਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਇਹ ਕਠਪੁਤਲੀਆਂ ਜਿਹੜੀਆਂ ਹੈਗੀਆਂ ਕਾਂਗਰਸ ਦੇ ਇਸ਼ਾਰੇ ਤੇ ਕੰਮ ਕਰ ਰਹੀਆਂ। ਤਾਰਾ ਸੰਧੂ ਤੁਸੀਂ ਇਹ ਕਹਿ ਰਹੇ ਹੋ ਕਿ ਦਾਦੂਵਾਲ ਨੂੰ ਤਾਂ ਅਸੀਂ ਜਾਣਦੇ ਹੀ ਨਹੀਂ ਗੇ, ਕੈਪਟਨ ਸਾਹਿਬ ਇਹ ਗੱਲ ਖੁਦ ਕਹਿ ਰਹੇ ਆ। ਦੇਖੋ ਮੈਂ ਇਦੋਂ ਵੀ ਵੱਡਾ ਸਵਾਲ ਕਰ, ਉਹਨਾਂ ਨੇ ਕਿਹਾ, ਕੈਪਟਨ ਸਾਹਿਬ ਨੇ ਗੱਲ ਕਹੀ ਆ, ਤੁਸੀਂ ਉੱਥੇ ਸਦਨ ਵਿੱਚ ਸੀਗੇ, ਜਿੱਥੋਂ ਕੈਪਟਨ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਜਦੋਂ ਬਰਗਾੜੀ ਦੇ ਵਿੱਚ ਸਭ ਕੁਝ ਹੋਇਆ ਉਦੋਂ ਉਹ ਮਿਲੇ ਆ ਦਾਦੂਵਾਲ ਨੂੰ, ਉਦੋਂ ਵੀ ਉਹਨਾਂ ਨੂੰ ਪਤਾ ਨਹੀਂ ਸੀ ਉਹਨਾਂ ਨੇ ਮਿਲਾਇਆ ਵੀ ਇਹ ਬਲਜੀਤ ਸਿੰਘ ਦਾਦੂਵਾਲ ਹੈ, ਉਦੋਂ ਬਾਅਦ ਸੀਐਮ ਹਾਊਸ ਵੀ ਆਉਂਦੇ ਆ। ਪਹਿਲੀ ਗੱਲ ਤਾਂ ਇਹ ਆ ਵੀ ਮਿਲਣਾ ਜਾਂ ਨਾ ਮਿਲਣਾ ਇਹ ਕੋਈ ਇੰਪੋਰਟੈਂਟ ਨਹੀਂ, ਜਿਹੜਾ ਇਹ ਇਸ਼ੂ ਬਣਾਉਂਦੇ ਆ ਆਪਾਂ ਉਹਦੇ ਤੇ ਆ ਗਏ। ਮੈਂ ਇੱਕੋ ਐਗਜ਼ਾਮਪਲ ਹਿਸਟਰੀ ਚੋਂ ਦੇਣੀ ਆ, ਬੜ ਗਿਆ ਨਹੀਂ, ਸਿੱਖ ਪੰਥ ਦੀ ਜਾਂ ਸਿੱਖਾਂ ਦੀ ਜ਼ਿੰਦਗੀ ਦੇ ਵਿੱਚ ਦੋ ਬਹੁਤ ਵੱਡੇ ਹਾਦਸੇ ਹੋਏ, ਇੱਕ ਬਲਿਊ ਸਟਾਰ ਆਪਰੇਸ਼ਨ ਅਤੇ ਇੱਕ 84 ਦਾ ਸਿੱਖ ਕਤਲੇਆਮ, ਅਤੇ 8 ਮਹੀਨਿਆਂ ਬਾਅਦ ਸ਼੍ਰੋਮਣੀ ਅਕਾਲੀ ਦਲ ਜਾ ਕੇ ਰਾਜੀਵ ਲੌਂਗੋਵਾਲ ਸਮਝੌਤਾ ਕਰਦਾ। ਇੱਕ ਗੱਲ, ਕਿਹੜੀ ਕੰਸਟੀਟਿਊਸ਼ਨਲ ਮਜਬੂਰੀ ਸੀ ਕਿ ਪੰਜਾਬ 'ਚ ਗੌਰਮੈਂਟ ਇਹਨਾਂ ਦੀ ਨਹੀਂ ਸੀ ਵੀ ਜੇ ਪੰਜਾਬ 'ਚ ਗੌਰਮੈਂਟ ਇਹਨਾਂ ਦੀ ਹੋਵੇ ਤਾਂ ਕੰਸਟੀਟਿਊਸ਼ਨਲ ਮਜਬੂਰੀ ਹੁੰਦੀ ਪ੍ਰਾਈਮ ਮਿਨਿਸਟਰ ਨੂੰ ਮਿਲਣਾ, ਕਿਉਂ ਗਏ ਵੀ? ਇੱਕ, ਰਾਜੀਵ ਲੌਂਗੋਵਾਲ ਅੱਜ ਵੀ ਕਾਰਡ ਕੱਢ ਲਓ, ਉਹਦੇ ਵਿੱਚ ਬਲਿਊ ਸਟਾਰ ਸ਼ਬਦ ਨਹੀਂ ਗਾ, ਜਾਂ ਤਾਂ ਮੈਂ ਪੱਲਾ ਪਾ ਕੇ ਤੁਹਾਡੇ ਚੈਨਲ ਤੇ ਮਾਫੀ ਮੰਗੂੰਗਾ ਜੇ ਕੱਲ ਨੂੰ ਧਾਰਨੀ ਸਾਹਿਬ ਜਾਂ ਇਹ ਮਾਫੀ ਮੰਗ ਲਾਂਗੇ, ਮਾਫੀ ਤੁਸੀਂ ਮੰਗੋ, ਰਾਹੁਲ ਗਾਂਧੀ ਨੇ ਕਿਉਂ ਕਿਹਾ ਵੀ ਸ਼ਮੂਲੀਅਤ ਨਹੀਂ ਸੀ ਕਾਂਗਰਸ ਦੀ? ਦੇਖੋ ਉਹ ਇੱਕ ਵਕੂਫ ਕਰ ਰਹੇ ਹੋ ਕਿ ਡਾਈਵਰਟ ਕਰ ਰਹੇ ਆ, ਇਹ ਡਾਈਵਰਟ ਕਰ ਰਹੇ ਆ, ਤੁਸੀਂ ਇਸ ਜਵਾਬ ਕਿਉਂ ਨਹੀਂ ਦਿੰਦੇਗੇ? ਉਹਦਾ ਮੁੱਖ ਮੰਤਰੀ ਨੇ ਦਿੱਤਾ ਜਵਾਬ, ਤਾਰਾ ਸੰਧੂ ਇਹ ਕੋਈ ਜਵਾਬ ਹੈ? ਨਹੀਂ, ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ? ਤਾਰਾ ਸੰਧੂ ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ ਕਿ ਆਹ ਬੰਦਿਆਂ ਦੇ ਨਾਲ ਸੀ, ਕਾਂਗਰਸ ਪਾਰਟੀ ਵਿੱਚ ਇਨਵੋਲਵ ਨਹੀਂ ਸੀ, ਇੰਡੀਵਿਜੂਅਲ ਤੌਰ ਤੇ ਇਨਵੋਲਵ ਸੀ, ਇਹਦਾ ਮਤਲਬ ਕੀ ਹੈ? ਸਾਡਾ ਪ੍ਰਧਾਨ ਤਾਂ ਉਦੋਂ 10 ਸਾਲ ਦਾ, ਤਾਰਾ ਸੰਧੂ ਦਾ ਮਤਲਬ ਕੀ ਹੈ? ਨਹੀਂ, ਸਾਡਾ ਪ੍ਰਧਾਨ 10 ਸਾਲ ਦਾ ਸੀ, ਜ਼ਿੰਮੇਵਾਰੀ ਕਿਹਦੀ ਅੱਜ? ਤਾਰਾ ਸੰਧੂ ਇਸ ਤੇ ਜਵਾਬ ਤੁਹਾਡੇ ਕੋਲ ਹੈ ਨਹੀਂ। ਤਾਰਾ ਸੰਧੂ ਮੈਂ ਤਾਂ ਤੁਹਾਨੂੰ ਕਿਹਾ ਵੀ ਇਹ ਦੋਏ ਵੱਡੇ ਹਾਦਸੇ ਜੀ, ਪਰ ਜਿਹੜੇ ਆਪਦੇ ਆਪ ਨੂੰ ਪੰਥ ਦੇ ਹਮਾਇਤੀ ਕਹਾਉਂਦੇ ਆ, ਇਹ ਵੀ ਦੱਸ ਦਿਓ ਉਹਦਾ ਜ਼ਿੰਮੇਵਾਰ ਕੌਣ ਸੀ? ਹੁੰਦਾ ਜਾ, ਇਹ ਵੀ ਦੱਸ ਦਿਓ ਜ਼ਿੰਮੇਵਾਰੀ ਤਾਂ ਕਾਂਗਰਸ ਦੀ ਇਸ ਕਰਕੇ ਕਿ ਜਦੋਂ ਸਰਕਾਰ ਸੀ ਉਹਨਾਂ ਦੀ ਨਹੀਂ, ਉਹਨਾਂ ਦੀ ਸਰਕਾਰ ਸੀ, ਪਰ ਤੁਸੀਂ ਜਲਦੀ ਸਟੇਟਮੈਂਟ ਸੁਣ ਲਈਏ, ਤੁਸੀਂ ਜੜਗਾ ਛੱਤੀ ਇਨਵੈਸਟਮੈਂਟ ਸੁਣ ਲਓ। ਵੇਖੋ ਬਲੂ ਸਟਾਰ ਜਿਹੜਾ ਹੋਇਆ, ਚੋਰ ਤੇ ਕੁੱਤਾ ਦੋਵੇਂ ਰਲੇ ਆ, ਬਾਦਲ ਸਾਹਿਬ ਆਪ ਜਾ ਕੇ ਮਿਲਦੇ ਆ, ਕੱਢੋ ਉਥੋਂ ਬਾਬੇ ਨੂੰ ਬਾਹਰ, 36 ਮੀਟ ਕਾ ਆਪ ਜਾ ਕੇ ਮਿਲਦੇ ਆ, ਕਿੰਨੀਆਂ ਚਾਰਾਂ 'ਚ ਪ੍ਰਧਾਨ ਮੰਤਰੀ ਬੈਠੀ, ਜਿਹੜੇ ਕਹਿੰਦੇ ਆ ਵੀ ਸਾਡੀਆਂ ਲਾਸ਼ਾਂ ਤੋਂ ਜਾਊਗੀ, ਆਰਮੀ ਦੇ ਅੰਦਰ ਜਾਊਗੀ, ਉਹ ਲਾਸ਼ਾਂ ਵਾਲੇ ਗੱਡੀਆਂ 'ਚ ਬਹਿ ਕੇ ਬਾਹਰ ਆ ਗਏ। ਬਹੁਤ ਵੱਡੀ ਬਹਿਸ ਕਰਨ ਦੀ ਲੋੜ ਹੈਗੀ ਆ, ਜੇ ਕਹੋ ਮੈਂ ਤੁਹਾਨੂੰ ਸਾਰੀ ਹਿਸਟਰੀ ਪਹਿਲਾਂ ਇੱਕ ਜਿਹੜਾ ਹੈਗਾ ਸੀ, ਇੱਕ ਹੋਰ ਆਪਰੇਸ਼ਨ ਦੀ ਜਿਹੜੀ ਤਿਆਰੀ ਰਚੀ ਗਈ ਕਾਂਗਰਸ ਗਵਰਨਮੈਂਟ ਵੱਲੋਂ, ਸ਼੍ਰੀਮਤੀ ਇੰਦਰਾ ਗਾਂਧੀ ਵੱਲੋਂ, ਔਰ ਸਰਸਾਵਾ ਦੇ ਵਿੱਚ ਉਸ ਦਾ ਆਪਰੇਸ਼ਨ ਵੀ ਕਰਵਾਇਆ ਗਿਆ। ਇੱਕ ਮਿੰਟ ਠਹਿਰੋ, ਇਹਨੇ ਅਟੈਕ ਕਰਨਾ ਉਹਨੇ ਕਰਨਾ ਹੀ ਸੀ, ਰਾਹ ਦਾ ਹੈੱਡ ਜਿਹੜਾ ਉਹਦਾ ਹੈੱਡ ਬਣਾਇਆ ਗਿਆ, ਮੈਂ ਕਿਹਾ ਕਰਨਾ ਹੀ ਸੀ ਕਰਨੇ, ਉਸ ਦਾ ਨਾਂ ਸੀ ਸਨਡਾਊਨ। ਸਨਡਾਊਨ ਆਪਰੇਸ਼ਨ ਦੇ ਵਿੱਚ ਇਹ ਸੀ ਕਿ ਸੰਤ ਜਰਨੈਲ ਸਿੰਘ ਪਿੰਡਰਾਂ ਵਾਲਿਆਂ ਨੂੰ ਚੱਕ ਕੇ ਲਿਆਉਣਾ ਸੀ, ਔਰ ਰਾਹ ਦਾ ਜਾ ਕੇ ਉੱਥੇ ਨਹੀਂ, ਫਿਰ ਤੁਸੀਂ ਕਿਉਂ ਡਾਊਟ, ਤੁਸੀਂ ਠਹਿਰੋ, ਫਿਰ ਕਿਉਂ ਰਾਜੀਵ ਲੌਂਗੋਵਾਲ ਸਮਝੌਤਾ? ਗੱਲ ਪੂਰੀ ਕਰ ਦਿਓ, ਉਸ ਸਰਸਾਵਾ ਦੇ ਵਿੱਚ ਜਦੋਂ ਰਾਹ ਦੇ ਹੈੱਡ ਨੇ ਜਾ ਕੇ ਦੱਸਿਆ ਕਿ ਸ਼੍ਰੀਮਤੀ ਇੰਦਰਾ ਗਾਂਧੀ ਜੀ ਇੰਗਲੈਂਡ ਦੇ ਨਾਲ ਰਲ ਕੇ ਇਹ ਜਿਹੜਾ ਹੈਗਾ ਸੀ ਉਸ ਦੀ ਤਿਆਰੀ ਹੋਈ, ਜਦੋਂ ਉਹਨੇ ਦੱਸਿਆ ਤਾਂ ਇੰਦਰਾ ਗਾਂਧੀ ਦਾ ਫਸਟ ਕੁਐਸਚਨ ਸੀ ਕੈਜੂਅਲਟੀ ਕਿੰਨੀ ਹੋਊਗੀ, ਉਹ ਕਹਿੰਦੇ 25%, ਜਿਹੜੇ ਲੋਕ ਅੰਦਰ ਹੋਣਗੇ ਉਹਨਾਂ ਦੀ ਕੈਜੂਅਲਟੀ ਕਿੰਨੀ ਹੋਊਗੀ, ਉਹ ਕਹਿੰਦੇ ਜੀ ਦੱਸਿਆ ਨਹੀਂ ਜਾ ਸਕਦਾ। ਉਸੇ ਟਾਈਮ ਤੇ ਸਨਡਾਊਨ ਜਿਹੜਾ ਹੈਗਾ ਸੀ ਆਪਰੇਸ਼ਨ ਬੰਦ ਕੀਤਾ ਗਿਆ, ਔਰ ਨਾਲ ਦੀ ਨਾਲ ਜਿਹੜਾ ਹੈਗਾ
ਮਾਰਗਰਟ ਰੈਚਰ ਦੇ ਨਾਲ ਰਲ ਕੇ ਆਪਰੇਸ਼ਨ ਨੂੰ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਤੇ ਜਿਹੜੀ ਚਰਚਾ ਹੋਵੇਗੀ ਸਦਨ ਵਿੱਚ ਉਹਦੇ ਵਿੱਚ ਸ਼ਾਮਲ ਹੋਊਗਾ ਕਿ ਨਹੀਂ? ਅਸੀਂ ਇਸ ਨੂੰ ਮੁੱਢੋਂ ਖਾਰਜ ਕਰਦੇ ਮੁੱਢੋਂ ਖਾਰਜ ਕਹਿੰਦੇ ਮੈਂ ਤੁਸੀਂ ਨਹੀਂ ਜਾਓਗੇ ਸਤਵੀਰ ਵਾਲੀਆ ਸਤਵੀਰ ਵਾਲੀਆ ਤੁਹਾਡਾ ਸਟੈਂਡ ਕੀ ਰਹੂਗਾ ਚਰਚਾ ਤੇ? ਗੱਲ ਕੀਤੀ ਕਿ ਬੀਬਾ ਹਰਸਿਮਰਤ ਕੌਰ USA ਦੇ ਅੰਬੈਸਡਰ ਨੂੰ ਮਿਲਣ ਗਏ। ਮੈਂ ਤੁਹਾਨੂੰ ਯਾਦ ਕਰਾ ਦਾਂ, ਬੀਬਾ ਹਰਸਿਮਰਤ ਕੌਰ ਬਾਦਲ USA ਦੇ ਅੰਬੈਸਡਰ ਨੂੰ ਜਿਹੜਾ GKG ਤੇ ਅਟੈਕ ਹੋਇਆ ਉਹਦੇ ਰਿਲੇਟਡ ਮਿਲਣ ਗਏ ਹੈ, ਨਾ ਕਿ ਹੋਰ ਕੋਈ ਇਸ਼ੂ ਦੇ ਰਿਲੇਟਡ। ਫਿਰ ਉਸ ਇਸ਼ੂ ਦੇ ਰਿਲੇਟਡ ਮਿਲਣ ਗਏ ਹੈ। ਇਹ ਅਕਾਲੀ ਦਲ ਦਾ ਇਹ ਹਾਲ ਹੋ ਚੁੱਕਿਆ ਪੰਜਾਬ 'ਚ, ਜਿਵੇਂ ਮੋਦੀ ਸਾਹਿਬ ਨੂੰ ਕੋਈ ਕ੍ਰਿਟੀਸਾਈਜ਼ ਕਰਦਾ ਉਹ ਇਮੀਡੀਏਟ ਕਹਿੰਦੇ ਦੇਸ਼ ਦਰੋਹੀ ਹੈ, ਇਹ ਐਂਟੀ ਨੈਸ਼ਨਲਿਸਟ ਹੈ। ਉਵੇਂ ਹੀ ਸੁਖਬੀਰ ਸਿੰਘ ਬਾਦਲ ਨੂੰ ਇਹ ਹੋ ਗਿਆ, ਜਿਹੜਾ ਵੀ ਉਹਨਾਂ ਦਾ ਪੰਥਕ ਮੁੱਦਾ ਖੋਲਣ ਦੀ ਕੋਸ਼ਿਸ਼ ਕਰਦਾ ਜਾਂ ਆਪਣੇ ਪੰਥ ਦੀ ਗੱਲ ਕਰਦਾ ਉਹਨੂੰ ਜਿਹੜੀ ਕਹਿ ਦਿੰਦੇ ਆ ਵੀ IFI ਦਾ ਏਜੰਟ ਹੈ। ਸਤਵੀਰ ਵਾਲੀਆ, ਤੁਸੀਂ ਇਲਜ਼ਾਮ ਇਹ ਲਗਾ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਡਰ ਲੱਗਣ ਲੱਗ ਪਿਆ ਕਿ ਪੰਥਕ ਮੁੱਦਾ ਉਹਨਾਂ ਤੋਂ ਖੋਇਆ ਜਾ ਰਿਹਾ ਹੈ। ਐਗਜੈਕਟਲੀ, ਇਹ ਹੈ ਉਹਦੇ ਵਾਸਤੇ ਉਹ ਬਿਲਕੁਲ ਇਹ ਭੁੱਲ ਚੁੱਕੇ ਆ ਕਿ ਬਰਗਾੜੀ 'ਚ ਹੋਏ ਅੱਡੇ ਵੱਡੇ ਕਤਲੇਆਮ ਔਰ ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਸਭ ਤੋਂ ਜ਼ਰੂਰੀ ਹੈ ਜਿਹਦੇ ਦੋਸ਼ੀਆਂ ਨੂੰ ਸਜ਼ਾ ਮਿਲੇ ਉਹ ਇਹ ਚੀਜ਼ ਨੇ ਭੁੱਲ ਚੁੱਕੇ ਆ। ਠੀਕ ਹੈ, ਬਹੁਤ ਧੰਨਵਾਦ ਸਤਵੀਰ ਵਾਲੀਆ ਤੁਹਾਡਾ, ਅੰਮ੍ਰਿਤ ਸਿੰਘ ਤਾਰ ਨੇ ਤੁਹਾਡਾ ਬਹੁਤ ਧੰਨਵਾਦ, ਤਾਰਾ ਸਿੰਘ ਤੁਹਾਡਾ ਬਹੁਤ ਧੰਨਵਾਦ ਤੇ ਗੁਰਨਾਮ ਸਿੰਘ ਤੁਹਾਡਾ ਬਹੁਤ ਧੰਨਵਾਦ। ਕੁੱਲ ਮਿਲਾ ਕੇ ਇਹ ਬਹਿਸ ਹੈ ਜਿਹੜੀ ਇਸ ਦਿਸ਼ਾ ਵੱਲ ਵੱਧ ਚੁੱਕੀ ਹੈ ਕੀ ਆ ਕਿ ਪੰਥਕ ਮੁੱਦਾ ਉਹ ਕਿਸ ਦੇ ਕੋਲ ਰਹੇਗਾ, ਪੰਥਕ ਸਿਆਸਤ ਦੇ ਵਿੱਚ ਅੱਗੇ ਕੌਣ ਰਹੇਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਬਜ਼ ਕੌਣ ਰਹੇਗਾ, ਇਹ ਸਭ ਪੰਥ ਹਤੈਸ਼ੀ ਜਿਹੜੇ ਕਹਿੰਦੇ ਆ ਅਤੇ ਪੰਥਕ ਸਿਆਸਤ ਜਿਹੜੇ ਕਰਦੇ ਹੈਗੇ ਆ ਉਹਨਾਂ ਸਾਰਿਆਂ ਅੱਗੇ ਸਵਾਲ ਹੈਗਾ ਬਰਗਾੜੀ ਕਾਂਡ 'ਤੇ ਉਹ ਕਿੰਨੇ ਸੰਜੀਦਾ ਹੈਗੇ ਆ। ਚਰਚਾ ਹੋਵੇਗੀ, ਇਸ ਚਰਚਾ ਵਿੱਚ ਕੌਣ ਕੌਣ ਸ਼ਾਮਿਲ ਹੋਵੇਗਾ ਤੁਹਾਨੂੰ ਪਤਾ ਲੱਗ ਜਾਵੇਗਾ, ਪਰ ਸਵਾਲ ਇੱਕੋ ਹੀ ਹੈ ਕਿ ਪੰਥਕ ਮੁੱਦਿਆਂ 'ਤੇ ਸਿਆਸਤ ਹੋ ਰਹੀ ਹੈ ਅਤੇ ਇਹਨੂੰ ਸਮਝਣ ਦੀ ਲੋੜ ਹੈਗੀ ਹੈ। ਇਸ ਕਰਕੇ ਬਰਗਾੜੀ ਕਾਂਡ 'ਤੇ ਸਵਾਲ ਕਰ ਰਿਹਾ ਕਿਸ ਬਹਿਸ 'ਚ ਪੈ ਗਿਆ ਬਰਗਾੜੀ ਕਾਂਡ, ਅਤੇ ਇਸ ਸਵਾਲ ਦਾ ਜਵਾਬ ਜੋ ਸਦਨ ਵਿੱਚ ਚਰਚਾ ਹੋਵੇਗੀ ਤੁਹਾਡੇ ਸਾਹਮਣੇ ਆ ਜਾਵੇਗਾ। ਬਹੁਤ ਧੰਨਵਾਦ।